स्कॉटलैंड की धरती ते पंजाबियत दे शूक दे दरिया वर्गा ना पंजाबी मां बोली पंजाबी गीत संगीत पंजाबी सभ्याचार ते पंजाबियत नाल प्यार करन वाले सारे पंजाबी भैण भरावां यारा दोस्तां मित्रां बच्चियां बजुर्गां दा करमजीत मीनिया वल्लों कबूल करो प्यार ते मोहब्बत भरी सत श्री अकाल सलाम नमस्ते। दोस्तों अज पहले दिन रेडियो पंज दरिया दी असी चेकअप कर रहे हैं टेस्ट जिदा यानी कि शुरुआत कर रहे हैं रेडियो पंज दरिया दी ते बहुत जल्द बहुत सारे प्रोग्राम शुरू होने जा रहे हैं ते अज टेस्टिंग जिदा मैक टेस्टिंग करते होंगे सो उस हिसाब के नाल असी अज मनदीप करमी साहब होना ने अज मेरी ड्यूटी लाई है कहें भी असी स्टूडियो के उधर बैठे काम कर रहे हैं ते रेडियो बेस पर जोड़ा है वो अपनी वैबसाइट पर थोड़ा दिख रहे हैं ऑफिस के मैं 10-15 मिनट वास्ते उन्होंने बेनती करी है कि भी तुम ऑनएयर जाके चेकअप करो कि भी किस तरह का रेडियो की आवाज़ और स्रोतों तक जोड़ा है वो मैसेज जा रहा है। सो रेडियो पंज दरिया बहुत जल्द जोड़ा है वो मनदीप करमी साहब सारे डायरेक्टर साहब और नाल दी नाल पंज दरिया की पूरी फुल टीम शुरू कर जा रही है। सो अज असी एक टेस्ट जोड़ा है वह 5-10 मिनट वास्ते करते हैं थोड़े नाल। सो उम्मीद करता भी तुम जरूर जोड़ा है वह गलबात इंजॉय करोगे तो बहुत सारे सज्जन जोड़े है वह जुड़े ने सुन वास्ते उन्होंने जिक्र आप करते जावे पर खुशखबरी है कि पंज दरिया साढ़े स्कॉटलैंड का पहला पंजाबी पेपर आ जिसनों एक साल तो तकरीबन 2-4 महीने उपर हो गया तो इसनों मनदीप खुरमी साहब जिन्होंने बहुत बहुत सालों तो पंजाबी मां बोली की सेवा करते आ रहे और पत्रकार वजों उन्होंने 25 साल तो तकरीबन इस फील्ड दे विच ने ते जिथे जिथे भी वो रहे आ उन्होंने ये अपना शौक कह लो जो उन्होंने जनून कह लो उसनों उन्होंने बरकरार रख्या ते पिछले साल तो वह मूव होए ने साडे शहर ग्लासगो दे विच ते उदों तो उन्होंने पेपर शुरू किया पंज दरिया ते जिहदे विच दुनिया दीआं खबरां हर एक तरह दीआं खबरां तुहानूं पढ़न नूं मिलदीआं एवरी डे हर रोज़ अपडेट नवीं वैबसाइट जिहड़ी जी हुंदी आ ते इस दे नाल नाल होर अगली कदम पढ़दे मेरे छोटे वीर उन्होंने शुरू किया वैब टीवी जिहदे जरिए तुसीं यूट्यूब दे जरिए भी खबरां देखते हो गल्लां बातां सुनते हो और होर भी बहुत सारिया एक्टिविटियां जिहड़ियां वो देखते हो ते इहदे नाल नाल हुण जिहड़ा हैगा वो शुरू करन जा रहा पंज दरिया रेडियो ते मैनूं एक उन्होंने नाल सहयोगी यानी कि उन्हां दी हैल्प करन वास्ते मैं आया करूँगा ते मेरा प्रोग्राम का नाम भी जिहड़ा करमजीत मीनिया लाइव होया करेगा। सो उम्मीद करदा तुसीं सारे सुनने वाले जिहड़े हैगे आ उह जरूर साडे सारे प्रोग्रामां दा साथ दिया करोंगे ते असीं कोशिश करांगे खुरमी साहब हुणी कोशिश करनगे कि वी हर एक तरह का पक्ष जिहड़ा हैगा उह रख्या जावे। तुहानूं पता वी मीडिया दे जरिए बहुत सारियां चीज़ां ने जो सामने आउंदियां ने सो उन्हां जिहड़ा सच सामने लैके आउणा उह बड़ा औखा तुसीं अजकल देखते ही असी एग्जाम्पल ही साढ़े को 2-4 दिन की लैंबर हुसैनपुरी साहब उन्हां दी ते उन्हां दी फैमिली का एक छोटा जिहा झगड़ा जो हर एक परिवार के हुंदा ते उसनूं किद्दां जिहड़े पत्रकार जाने कि कल बने पत्रकार ते हरेक ने फड़िया मैक ते चाके पहुँच गए जी उत्थे उन्होंने जिहड़ी असली कानूनी घुंडियां दा जिन्हां नूं पता ही कोई नहीं सीगा ते उन्होंने धजियां उड़ा के रखतियां परिवार दे उहदे एडे वड्डे नां नूं जिहड़ा हैगा उह ढा लाई ते उसदा फिर सल्यूशन जिहड़ा हैगा उह फिर मनदीप खुरमी साहब उन्होंने कढ़िया। सो अज सामणे आ उह फैमिली मिल गई आ ते फिर जिहड़े मेरे अरगे की कहिंदे आ रौले रप्पे वाले बंदे सीगे जिन्हां ने खाम खा जिहड़े हैगे उह बणे पत्रकार उहनां नूं ऐन खूंजे दे विच ला दित्ता। सो इसे तरह दीआं सच्चीआं गल्लां बातां हैल्पफुल जिहड़ी हैगी आ उह पत्रकारी
ਤੇ ਖਬਰਾਂ ਨਿਊਜ਼ ਹਰ ਚੀਜ਼ ਜਿਹੜੀ ਹੈਗੀ ਆ ਉਹ ਇਸ ਪੰਜ ਦਰਿਆ ਪਲੇਟਫਾਰਮ ਤੋਂ ਤੁਹਾਡੇ ਵਾਸਤੇ ਪ੍ਰੋਵਾਈਡ ਕਰਨ ਜਾ ਰਹੇ ਨੇ ਮਨਦੀਪ ਖੁਰਮੀ ਸਾਹਿਬ। ਤੇ ਰੇਡੀਓ ਪੰਜ ਦਰਿਆ ਸ਼ੁਰੂ ਹੋਣ ਜਾ ਰਿਹਾ ਹੈਗਾ, ਸੋ ਸਾਰੇ ਯਾਰਾਂ ਦੋਸਤਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਜ਼ਰੂਰ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਸਾਥ ਦਿਓ, ਔਰ ਨਾਲ ਦੀ ਨਾਲ ਜਿੰਨੇ ਵੀ ਅਸੀਂ ਪ੍ਰੋਗਰਾਮ ਕਰਾਂਗੇ ਉਹਨਾਂ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਦੇ ਰਹਿਣਾ, ਤੇ ਸ਼ੇਅਰ ਕਰਦੇ ਰਹਿਣਾ ਔਰ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਵੀ ਦੱਸਣਾ ਕਿ ਵੀ ਜ਼ਰੂਰ ਪੰਜ ਦਰਿਆ ਤੇ ਜਦੋਂ ਵੀ ਸਮਾਂ ਲੱਗਦਾ ਹੈਗਾ, ਚਾਹੇ ਤੁਸੀਂ ਖਬਰਾਂ ਪੜ੍ਹਨੀਆਂ ਨੇ, ਚਾਹੇ ਤੁਸੀਂ ਨਿਊਜ਼ ਸੁਣਨੀ ਆ, ਤੇ ਜਾਂ ਫਿਰ ਤੁਸੀਂ ਹਾਸਰਸ ਪ੍ਰੋਗਰਾਮ ਜਿਹੜੇ ਮੈਂ ਕਰਿਆ ਕਰਨੇ ਆ, ਤੇ ਮਨਦੀਪ ਖੁਰਮੀ ਸਾਹਿਬ ਤੁਹਾਨੂੰ ਪਤਾ ਉਹ ਕਿਹੜਾ ਘੱਟ ਘੱਟ ਹਾਸਰਸ ਆ, ਸੋ ਉਹ ਜਦੋਂ ਉਹਨਾਂ ਨੂੰ ਛੇੜ ਲਿਆ ਫਿਰ ਉਹਨਾਂ ਨੇ ਉਧਰਲੇ ਪਾਸੇ ਵੀ ਛੇੜ ਜਾਣਾ ਹੈਗਾ। ਤੇ ਮੈਂ ਮਾਫੀ ਚਾਹੂੰਗਾ, ਅਨਿਲ ਸ਼ਰਮਾ ਜੀ ਸੁਪਰ ਸਤਿ ਸ੍ਰੀ ਅਕਾਲ ਕਹਿ ਰਹੇ ਨੇ, ਬਹੁਤ ਬਹੁਤ ਸ਼ੁਕਰੀਆ ਵੀ ਜੀ। ਇਸ ਤੋਂ ਬਾਅਦ ਸਿੱਕੀ ਭਾਜੀ ਪਿੰਡ ਵਾਲੇ, ਸੋ ਉਹ ਵੀ ਕਹਿੰਦੇ ਜੀ ਮਿੱਠਾ ਸੰਗੀਤ ਚੱਲ ਰਿਹਾ, ਬਹੁਤ ਬਹੁਤ ਸ਼ੁਕਰੀਆ। ਹਾਂਜੀ, ਬਸ ਮਿੱਠਾ ਸੰਗੀਤ 24 ਆਵਰ ਹੀ ਚੱਲਦਾ ਰਹੇਗਾ, ਤੇ ਵਿੱਚ ਦੀ ਜਿਹੜੇ ਹੈਗੇ ਅਸੀਂ ਪ੍ਰੋਗਰਾਮ ਕਰਦੇ ਰਹਾਂਗੇ, ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਸੋ ਤੁਸੀਂ ਜਿਹੜੇ ਹੈਗਾ ਉਹ ਜੁੜੇ ਹੋ, ਕੋਸ਼ਿਸ਼ ਕਰਿਓ ਕਿ ਸ਼ੇਅਰ ਕਰ ਦਿਓ ਪ੍ਰੋਗਰਾਮ ਨੂੰ ਤਾਂ ਕਿ ਜਿਹੜਾ ਹੈਗਾ ਉਹ ਬਾਕੀ ਸੱਜਣਾਂ ਤੱਕ ਵੀ ਪ੍ਰੋਗਰਾਮ ਜਿਹੜਾ ਪਹੁੰਚੇ। ਵੈਸੇ ਅੱਜ ਦਾ ਪ੍ਰੋਗਰਾਮ ਨਹੀਂ ਹੈਗਾ, ਸਿਰਫ ਇੱਕ ਅਸੀਂ ਟੈਸਟ ਕਰ ਰਹੇ ਹੈਗੇ ਹਾਂ ਕਿ ਆਵਾਜ਼ ਸਾਡਾ ਪੰਜ ਦਰਿਆ ਰੇਡੀਓ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਜਾਏਗਾ, ਤੁਹਾਡੇ ਤੱਕ ਕਿਸ ਤਰ੍ਹਾਂ ਪਹੁੰਚੇਗਾ। ਔਰ ਉਧਰ ਖੁਰਮੀ ਸਾਹਿਬ ਹੋਣੀ ਚੈੱਕ ਕਰ ਰਹੇ ਨੇ ਕਿ ਵੀ ਕਿੱਦਾਂ ਆਵਾਜ਼ ਕਿੱਦਾਂ ਆ ਰਹੀ ਹੈ, ਸਾਰੇ ਜਿਹੜੇ ਹੈਗੇ ਉਹ ਕੰਮ ਚੈੱਕ ਕਰ ਰਹੇ ਹੈਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ, ਬਹੁਤ ਸਾਰੇ ਪ੍ਰੋਗਰਾਮ ਅਸੀਂ ਤੁਹਾਡੇ ਵਾਸਤੇ ਕਰਾਂਗੇ, ਤੇ ਕੋਸ਼ਿਸ਼ ਕਰਾਂਗੇ ਕਿ ਵਧੀਆ ਵਧੀਆ ਗੀਤ, ਵਧੀਆ ਵਧੀਆ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਜਾਈਏ। ਜਿਸ ਤਰ੍ਹਾਂ ਆ ਸਾਡੇ ਪੰਜ ਦਰਿਆ ਦਾ ਅਸੀਂ ਜਿਹੜਾ ਸਟਾਰਟਿੰਗ ਤਿਆਰ ਕਰੀ ਹੈਗੀ ਆ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜੀ ਹਾਂ, ਸਕਾਟਲੈਂਡ ਦੇ ਇਸ ਪਿਆਰੇ ਸ਼ਹਿਰ ਗਲਾਸਗੋ ਤੋਂ ਸਾਡਾ ਰੇਡੀਓ ਸ਼ੁਰੂ ਹੋਵੇਗਾ, ਤੇ ਇਹਦੇ ਵਿੱਚ ਅਸੀਂ ਇਸੇ ਤਰ੍ਹਾਂ ਜਿਹੜੀਆਂ ਹੈਗੀਆਂ ਉਹ ਗੱਲਾਂ ਬਾਤਾਂ ਵੀ ਚੱਲਦੀਆਂ ਰਹਿਣਗੀਆਂ। ਤੇ ਆਹ ਸਾਡਾ ਜਿਹੜਾ ਹੈਗਾ ਉਹ ਸਟਾਰਟਿੰਗ ਜਿਹੜਾ ਜਿੰਗਲ ਅਸੀਂ ਤੁਹਾਨੂੰ ਸੁਣਾਇਆ, ਸੋ ਇਸ ਦੇ ਨਾਲ ਜਦੋਂ ਇਹ ਖੜਕੇਗਾ ਤੇ ਤੁਹਾਨੂੰ ਪਤਾ ਲੱਗੇਗਾ ਕਿ ਵੀ ਰੇਡੀਓ ਪੰਜ ਦਰਿਆ ਚੱਲ ਰਿਹਾ ਹੈਗਾ, ਔਰ ਇਸ ਤੇ ਵਧੀਆ ਵਧੀਆ ਪ੍ਰੋਗਰਾਮ, ਵਧੀਆ ਵਧੀਆ ਗੱਲਾਂ ਬਾਤਾਂ ਹੋਣਗੀਆਂ। ਤੇ ਬਾਕੀ ਕੋਸ਼ਿਸ਼ ਤੁਸੀਂ ਇਹ ਵੀ ਕਰਨੀ ਆ ਸਾਰੇ ਸੁਣਨ ਵਾਲਿਆਂ ਨੇ ਕਿ ਤੁਸੀਂ ਆਪ ਅਗਰ ਚਾਹੁੰਦੇ ਹੋ ਕਿ ਤੁਸੀਂ ਸਾਡੇ ਨਾਲ ਸੰਪਰਕ ਕਰਨਾ, ਕੋਈ ਵੀ ਗੱਲਬਾਤ ਔਨ ਏਅਰ ਕਰਨਾ ਚਾਹੁੰਦੇ ਹੋ, ਤੇ ਅਸੀਂ ਇੱਕ ਨੰਬਰ ਰਿਲੀਜ਼ ਕਰਾਂਗੇ, ਬਿਲਕੁਲ ਫ੍ਰੀ ਹੋਵੇਗਾ, ਟੋਲ ਫ੍ਰੀ, ਉਹਦੇ ਨਾਲ ਕੋਈ ਤੁਹਾਨੂੰ ਖਰਚਾ ਨਹੀਂ, ਤੁਸੀਂ ਜਿੱਥੇ ਵੀ ਬੈਠ ਕੇ ਫੋਨ ਕਰਨਾ ਚਾਹੋ ਕਰ ਸਕਦੇ ਹੋ, ਤੇ ਤੁਹਾਡੀ ਕੋਈ ਗੱਲਬਾਤ ਆ, ਤੁਹਾਡੇ ਦਿਲ ਦੀ ਗੱਲਬਾਤ ਆ ਉਹ ਸਾਡੇ ਨਾਲ ਸਾਂਝੀ ਕਰ ਸਕਦੇ ਹਾਂ, ਔਨ ਏਅਰ ਜਿਹੜੀ ਹੈਗੀ ਉਹ ਜਾਵੇਗੀ। ਤੇ ਇਸ ਦੇ ਨਾਲ ਨਾਲ ਕੋਈ ਤੁਹਾਡਾ ਫਰੈਂਡ, ਕੋਈ ਕਲਾਕਾਰ ਆ ਜਾਂ ਕੋਈ ਹੋਰ ਕਿਸੇ ਖੇਤਰ ਦੇ ਵਿੱਚ ਹੈਗਾ ਜਿਹੜਾ ਹਾਲੇ ਤੱਕ ਉਹ ਚਾਹੁੰਦਾ ਕਿ ਮੀਡੀਆ ਦੇ ਜ਼ਰੀਏ ਮੈਂ ਲੋਕਾਂ ਤੱਕ ਪਹੁੰਚ ਕਰਾਂ, ਤੇ ਉਹਨਾਂ ਤੱਕ ਵੀ ਤੁਸੀਂ ਸਾਡਾ ਮੈਸੇਜ ਜ਼ਰੂਰ ਪਹੁੰਚਾਇਓ ਖੁਰਮੀ ਸਾਹਿਬ ਉਹਨਾਂ ਦਾ, ਤੇ ਆਪ ਬਕਾਇਦਾ ਖੁਰਮੀ ਸਾਹਿਬ ਹੋਣੀ ਉਹਨਾਂ ਦੇ ਨਾਲ ਇੰਟਰਵਿਊ ਵਗੈਰਾ ਕਰਨਗੇ, ਔਰ ਨਾਲ ਦੀ ਨਾਲ ਗੱਲਾਂ ਬਾਤਾਂ ਵੀ ਜਿਹੜੀਆਂ ਹੈਗੀਆਂ ਉਹ ਕਰਨਗੇ। ਤੇ ਗੀਤ ਸੰਗੀਤ ਦਾ ਜਿਹੜਾ ਹੈਗਾ ਉਹ ਜਿੱਦਾਂ ਕਹਿੰਦੇ ਹੁੰਦੇ ਗਾਣਾ ਤੇ ਖਾਣਾ ਘਰੇ ਹੀ ਬਥੇਰਾ, ਗਾਣਾ ਔਰ ਖਾਣਾ ਘਰੇ ਬਥੇਰਾ ਹੈਗਾ, ਪਰ ਗੱਲਾਂ ਬਾਤਾਂ ਹੋਣ ਜਿੱਥੋਂ ਮੈਸੇਜ ਮਿਲਦਾ ਹੋਵੇ ਕੋਈ ਚੀਜ਼ ਦਾ, ਤੇ ਉੱਥੇ ਉਸ ਪਲੇਟਫਾਰਮ ਤੇ ਅਗਰ ਸੁਣਿਆ ਜਾਵੇ ਪ੍ਰੋਗਰਾਮ ਤੇ ਹੋਰ ਬੈਟਰ ਹੁੰਦਾ ਹੈਗਾ। ਸੋ ਅਸੀਂ ਕੋਸ਼ਿਸ਼ ਕਰਾਂਗੇ ਬਹੁਤ ਵਧੀਆ ਵਧੀਆ ਪ੍ਰੋਗਰਾਮ ਲੈ ਕੇ ਆਵਾਂਗੇ, ਔਰ ਨਾਲ ਦੀ ਨਾਲ ਨਿਊਜ਼ ਬੁਲੇਟਿਨ ਜਿਹੜਾ ਹੈਗਾ ਉਹ ਵੀ ਪੇਸ਼ ਕਰਾਂਗੇ। ਵੈਸੇ ਤੁਸੀਂ ਹੁਣ ਸ਼ੁਰੂ ਹੋ ਚੁੱਕਾ ਹੈਗਾ ਪੰਜਾਬ ਦੇ ਮਸ਼ਹੂਰ ਪੱਤਰਕਾਰ ਨਰਿੰਦਰ ਘੁਗਿਆਨ ਵੀ, ਉਹਨਾਂ ਦੇ ਜਵਾਨੀ ਤੁਸੀਂ ਐਵਰੀ ਡੇ ਖਬਰਾਂ ਤੁਸੀਂ ਸੁਣਦੇ ਆ ਦੁਨੀਆ ਭਰ ਦੀਆਂ, ਸੋ ਉਸੇ ਤਰ੍ਹਾਂ ਦਾ ਪੈਟਰਨ ਅਸੀਂ ਆਪ ਖੁਰਮੀ ਸਾਹਿਬ ਹੋਣਾਂ ਦੇ ਨਾਲ ਵੀ ਤਿਆਰ ਕਰਾਂਗੇ, ਕਿਉਂਕਿ ਖੁਰਮੀ ਸਾਹਿਬ ਤੋਂ ਮੈਂ ਪੁੱਛਿਆ ਕਰੂੰਗਾ ਵੀ ਖੁਰਮੀ ਸਾਹਿਬ ਪੀ ਲਈ ਚਾਹ ਪਾਣੀ ਕਿ ਨਹੀਂ ਸਵੇਰੇ ਸਵੇਰੇ, ਚਲੋ ਫਿਰ ਆਪਾਂ ਖਬਰਾਂ ਪੜ੍ਹੀਏ, ਹੈ ਨਾ। ਠੀਕ ਨਹੀਂ, ਕੋਸ਼ਿਸ਼ ਕਰਿਆ ਕਰਾਂਗੇ ਅਸੀਂ ਨਵੀਆਂ ਤੋਂ ਨਵੀਆਂ ਖਬਰਾਂ ਔਰ ਗੱਲਾਂ ਬਾਤਾਂ ਤੇ ਨਾਲ ਦੀ ਨਾਲ ਤੁਹਾਡਾ ਮਨੋਰੰਜਨ ਹਾਸਰਸ ਗੱਲਾਂ ਬਾਤਾਂ ਦੇ ਨਾਲ ਵੀ ਜ਼ਰੂਰ ਕਰਿਆ ਕਰਾਂਗੇ। ਸੋ ਉਮੀਦ ਕਰਦਾ ਵੀ ਤੁਸੀਂ ਇਸੇ ਤਰ੍ਹਾਂ ਜਿਹੜਾ ਹੈਗਾ ਉਹ ਸਾਥ ਦਿੰਦੇ ਰਹੋਗੇ ਆਪਣੇ ਰੇਡੀਓ ਪੰਜ ਦਰਿਆ ਦਾ। ਅੱਜ ਜਿਹੜਾ ਹੈਗਾ ਉਹ ਟੈਸਟਿੰਗ, ਹਾਂ ਟੈਸਟ ਚੱਲ ਰਿਹਾ ਹੈਗਾ ਕਿ ਕਿਸ ਤਰ੍ਹਾਂ ਚੱਲ ਰਿਹਾ ਹੈ, ਤੇ ਪਹਿਲਾਂ ਆਪਾਂ ਥੋੜ੍ਹਾ ਜਿਹਾ ਗਾਣਾ ਸੁਣਾਉਂਦੇ ਤੁਹਾਨੂੰ ਬਿੰਦੀ ਬਰਾੜ ਔਰ ਸੁਦੇਸ਼ ਕੁਮਾਰੀ ਦੀ ਆਵਾਜ਼ ਦੇ ਵਿੱਚ।
क्योंकि मैं अगर बोली जावा कला तो संगीत की आवाज तक ना पहुंचे तो ये भी जोड़ा है वो घाटा लो। आप मैं सुना तुम गीत आओगी मैं करनी है तू तो हाँ ठीक है हो गया बेला तू है चल ठीक है ठीक है ठीक है ठीक है ठीक है ठीक है इतने रख फिर इतने रख ऐदा ही भड़थू पाऊ कहते मुंडे का फुफड़ा लो जी मुंडे का फुफड़ ਭੜਥੂ ਪਾਵੇ ਜਾਂ ਨਾ ਪਾਵੇ ਜਾਂ ਆਵੇ ਜਾਂ ਨਾ ਜਾਵੇ ਜਾਂ ਫਿਰ ਲੜੇ ਤੇ ਜਾਂ ਫਿਰ ਭੂਆ ਨੂੰ ਕੁੱਟੇ ਇਹ ਤਾਂ ਦੇਖੀ ਜਾਊ ਬਾਅਦ ਦੇ ਵਿੱਚ ਤੇ ਪਰ ਸਾਡੇ ਨਾਲ ਡਾਇਰੈਕਟਰ ਸਾਹਿਬ ਦੂਸਰੇ ਸਟੂਡੀਓ ਤੋਂ ਜੁੜ ਚੁੱਕੇ ਆ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਖੁਰਮੀ ਸਾਹਿਬ ਸਤਿ ਸ੍ਰੀ ਅਕਾਲ ਜੀ ਮੈਂ ਵੀ ਜਾਣ ਕੇ ਨਹੀਂ ਲਾਇਆ ਹੈਗਾ ਵੈਸੇ ਹੀ ਲਿਸਟ ਜਿਹੜੀ ਹੈਗੀ ਆ क्या बात है क्या बात है क्या बात है क्या बात है लो फुफड़ का मुंडा आ थैंक यू जी थैंक यू नो प्रॉब्लम ਬਿਲਕੁਲ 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 ਜੀ ਪਿੰਡ ਵਾਲਾ ਠੀਕ ਹੈ ਜੀ ਮੈਂ ਸੋਰੀ ਮੈਂ ਉਹ ਪਿੰਡ ਮੈਨੂੰ ਥੋੜਾ ਪੜ੍ਹਨਾ ਹਾਰਡ ਲੱਗ ਰਿਹਾ ਸੀਗਾ ਤੇ ਸੋ ਇਸ ਕਰਕੇ ਹਾਂ ਜੀ ਵਾਹ ਜੀ ਵਾਹ ਕਿਆ ਬਾਤ ਹੈ ਕਿਆ ਬਾਤ ਹੈ ਕਿਆ ਬਾਤ ਹੈ ਸੋ ਸੋਨੀ ਭਾਜੀ ਨੂੰ ਬਿਲਕੁਲ ਜੀ ਬਿਲਕੁਲ ਮੈਨੂੰ ਐਪ ਦੇ ਇੱਧਰ ਆਪਣੇ ਰੇਡੀਓ ਐਪ ਦੇ ਜ਼ਰੀਏ ਵੀ ਜਿਹੜਾ ਹੈਗਾ ਉਹ ਬਹੁਤ ਸਾਰੇ ਸੱਜਣ ਜਿਹੜੇ ਹੈਗੇ ਆ ਉਹ ਸਾਡੇ ਯੂਨਾਈਟਡ ਕਿੰਗਡਮ ਤੋਂ 10 ਜੀ ਜਿਹੜੇ ਹੈਗੇ ਆ ਸੁਣ ਰਹੇ ਕਿਉਂਕਿ ਇੱਥੇ 10 ਹੀ ਰਿਹਾ ਹੈਗਾ ਰੇਡੀਓ ਐਪ ਜਿਹੜਾ ਵੀ ਇੰਨੇ ਲਿਸਨਰ ਸੁਣ ਰਹੇ ਹੈਗੇ ਆ ਤੇ ਸੋਰੀ ਮਨਦੀਪ ਤੁਹਾਡੀ ਗੱਲ ਕੱਟੀ ਮੈਂ ਇਹ ਇਹ ਮੇਰੇ ਖਿਆਲ ਦੇ ਵਿੱਚ ਬੈਟਰ ਰਹਿਣਾ ਨਾ ਕਿਉਂਕਿ ਜਿਹੜਾ ਸਾਡਾ ਰੇਡੀਓ ਆ ਉਹ ਆਨਲਾਈਨ ਰੇਡੀਓ ਆ ਤੇ ਸਾਨੂੰ ਹੋਰ ਈਜ਼ੀ ਹੋ ਜਾਵੇਗਾ ਜਦੋਂ ਸਾਡੇ ਸੁਣਨ ਵਾਲੇ ਦੱਸਣਗੇ ਜੀ ਮੈਂ ਫਲਾਨੀ ਕੰਟਰੀ ਤੋਂ ਬੋਲਦਾ ਤੇ ਹਾਂ ਤੇ ਜਦੋਂ ਜਦੋਂ ਆਨ ਏਅਰ ਗੱਲ ਕਰਨਗੇ ਸਾਡੇ ਨਾਲ ਕਿਉਂਕਿ ਆਪਾਂ ਬਹੁਤ ਜਲਦ ਤੁਹਾਡੀ ਟੀਮ ਜਿਹੜੀ ਹੈਗੀ ਇੱਕ ਨੰਬਰ ਰਿਲੀਜ਼ ਕਰ ਰਹੀ ਆ
ਤੇ ਉਹਦੇ ਜ਼ਰੀਏ ਫਿਰ ਸਿੱਧੇ ਸਾਡੇ ਨਾਲ ਸਟੂਡੀਓ ਤੇ ਸੰਪਰਕ ਕਰ ਸਕਦੇ ਆ ਤੇ ਉਦੋਂ ਤਾਂ ਫਿਰ ਅਸੀਂ ਇਹੀ ਕਿਹਾ ਕਰਾਂਗੇ ਕੌਣ ਹੈ ਤੇ ਕਿੱਥੋਂ ਤੇ ਕਾਹਤੋਂ ਬੋਲਦੇ ਹੋ। ਚਲੋ ਇਹ ਤਾਂ ਪਿਆਰ ਦੇ ਨਹੀਂ ਤਾਂ ਕਰ ਲਈਏ, ਅਸਲ ਦੇ ਵਿੱਚ ਨਾ ਹਰ ਕਿਸੇ ਦਾ ਸਮਾਂ ਜਿਹੜਾ ਉਹ ਕੀਮਤੀ ਆ। ਬਿਲਕੁਲ, ਜੇ ਸਾਡੇ ਨਾਲ ਕੋਈ 2 ਮਿੰਟ ਜੁੜਿਆ ਇਹ ਸਮਝੋ ਕਿ ਉਸ ਬੰਦੇ ਨੇ ਆਪਦੀ ਜ਼ਿੰਦਗੀ ਦੇ 2 ਮਿੰਟ ਸਾਡੇ ਝੋਲੀ ਪਾਏ ਆ। ਬਿਲਕੁਲ, ਅਸੀਂ ਸਾਡੀ ਕੋਸ਼ਿਸ਼ ਇਹ ਰਹੂ ਕਿ ਅਸੀਂ ਉਸ ਬੰਦੇ ਦੇ 2 ਮਿੰਟ ਵੀ ਬੇਕਾਰ ਨਾ ਜਾਣ ਦਈਏ, ਝੱਲ ਬਲੱਲੀਆਂ ਨਾ ਮਾਰੀਏ, ਉਹਨਾਂ ਦੀ ਝੋਲੀ ਕੋਈ ਚੰਗੀ ਚੀਜ਼ ਪਾਈਏ। ਅਸੀਂ ਜਿਵੇਂ ਜਿਵੇਂ ਵੀ ਪ੍ਰੋਗਰਾਮ ਪਾਵਾਂਗੇ, ਬੇਸ਼ੱਕ ਰਿਕਾਰਡ ਕੀਤੇ ਕਰਕੇ ਪਾਈਏ ਜਾਂ ਲਾਈਵ ਕਰਾਂਗੇ, ਪਹਿਲਾਂ ਲਾਈਵ ਕਰਾਂਗੇ ਫਿਰ ਉਹ ਰਿਪੀਟ ਚੱਲੂਗਾ, ਪਰ ਇਹ ਤੁਹਾਡੇ ਨਾਲ ਸਾਡੇ ਜਿੰਨੇ ਵੀ ਸੁਣ ਰਹੇ ਦੋਸਤ ਮਿੱਤਰ ਆ ਉਹਨਾਂ ਨਾਲ, ਜੋ ਜੋ ਹੁਣ ਵੀ ਸੁਣ ਰਹੇ ਆ ਥੋੜਾ ਟਾਈਮ ਠਹਿਰ ਕੇ ਵੀ ਸੁਣਨਗੇ, ਉਹਨਾਂ ਨਾਲ ਵਾਅਦਾ ਇਹ ਰਹੂਗਾ ਕਿ ਤੁਸੀਂ ਪ੍ਰੋਗਰਾਮ ਸੁਣੋਗੇ ਤੇ ਤੁਸੀਂ ਮਾਣ ਨਾਲ ਕਹੋਗੇ ਕਿ ਅਸੀਂ ਕੋਈ ਚੰਗਾ ਪ੍ਰੋਗਰਾਮ ਸੁਣਿਆ, ਨਹੀਂ ਤਾਂ ਅਸੀਂ ਪ੍ਰੋਗਰਾਮ ਨਾ ਕਰਨਾ ਬਿਹਤਰ ਸਮਝਾਂਗੇ ਜੇ ਚੰਗਾ ਪ੍ਰੋਗਰਾਮ ਨਾ ਕਰਾਂਗੇ। ਬਿਲਕੁਲ ਮਨਦੀਪ ਜੀ, ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਸਾਡੇ ਹੁਣ ਯਾਰ ਦੋਸਤ ਜੁੜੇ ਹੋਏ ਆ, ਚਾਹੇ ਅੱਜ ਪਹਿਲਾ ਦਿਨ ਆਪਾਂ ਮੈਂ ਟੈਸਟਿੰਗ ਹੀ ਕਰ ਰਹੇ ਹਾਂ, ਤੇ ਜੇ ਪ੍ਰੋਪਰ ਤਰੀਕੇ ਨਾਲ ਅਸੀਂ ਜਦੋਂ ਸਾਰੇ ਆਪਣੇ ਪਲੇਟਫਾਰਮ ਦੇ ਜ਼ਰੀਏ ਸਾਰੇ ਤੱਕ ਮੈਸੇਜ ਭੇਜਾਂਗੇ ਵੀ ਇਸ ਤਰੀਕ ਨੂੰ ਜਿਹੜਾ ਹੈਗਾ ਪ੍ਰੋਪਰ ਵੱਡੇ ਇਵੈਂਟ ਦੇ ਨਾਲ ਜਿਹੜਾ ਹੈਗਾ ਉਹ ਰੇਡੀਓ ਸ਼ੁਰੂ ਹੋਵੇਗਾ, ਤੇ ਕੀ ਪਲਾਨ ਤੁਸੀਂ ਸੋਚਿਆ ਜਾਂ ਅਸੀਂ ਆਪਣੇ ਸੁਣਨ ਵਾਲੇ ਜਿਹੜੇ ਹੁਣ ਸੁਣ ਰਹੇ ਉਹਨਾਂ ਨੂੰ ਮੈਸੇਜ ਦੇਈਏ ਵੀ ਇਸ ਹਿਸਾਬ ਦੇ ਨਾਲ ਆਪਾਂ ਪ੍ਰੋਗਰਾਮ ਜਿਹੜੇ ਕਰਿਆ ਕਰਾਂਗੇ। ਕਰਮਜੀਤ ਜੀ, ਤੁਸੀਂ ਜਦੋਂ ਛੋਟੇ ਵੀ ਹੁੰਦੇ ਸੀ ਜਾਂ ਹੁਣ ਵੱਡੇ ਵੀ ਹੋ, ਤੁਸੀਂ ਹੁਣ ਵੀ ਮੈਨੂੰ ਤਾਂ ਬਚਪਨ ਤੋਂ ਹਮੇਸ਼ਾ ਵੱਡੇ ਰਹੇ ਹੋ, ਪਰ ਇੱਕ ਗੱਲ ਦੇਖੋ ਕਿ ਜਦੋਂ ਸਕੂਲਾਂ ਦੇ ਵਿੱਚ ਵੀ ਮਦਾਰੀ ਆਉਂਦੇ ਹੁੰਦੇ ਸੀ ਨਾ ਜਾਂ ਗਲੀਆਂ 'ਚ ਹੁੰਦੇ, ਉਹ ਇਹ ਨਹੀਂ ਸੀ ਦੱਸ ਦਿੰਦੇ ਬਗਲੀ 'ਚ ਕੀ ਆ, ਉਹ ਬਗਲੀ 'ਚ ਕਦੇ ਫਿਰ ਕੋਈ ਕਹਿੰਦੇ ਵੀ ਟੇਪ ਨਿਕਲ ਆਉਂਦੀ ਸੀ ਹਨਾ, ਕਦੇ ਕੋਈ ਸੰਤਰੇ ਕੱਢ ਲਏ, ਕਦੇ ਲੱਡੂਆਂ ਦਾ ਡੱਬਾ ਕੱਢ ਲਿਆ, ਉਹ ਪਤਾ ਨੀ ਕੀ ਨਿਕਲਦਾ ਹੁੰਦਾ। ਇਸ ਕਰਕੇ ਇਹ ਥੋੜਾ ਜਿਹਾ ਗੁਪਤ ਰੱਖਣਾ ਕਿ ਆਪਾਂ ਕਿਹੜੇ ਦਿਨ ਤੇ ਕਦੋਂ ਜਿੱਦੇ ਹੋਇਆ, ਉਹ ਤੋਂ ਇੱਕ ਹਫ਼ਤਾ ਪਹਿਲਾਂ ਸਾਰੇ ਅਖਬਾਰਾਂ ਰਾਹੀਂ ਆਪਾਂ ਉਹ ਸੂਚਨਾ ਦੋਸਤਾਂ ਮਿੱਤਰਾਂ ਤੱਕ ਜਾਂ ਜਿਹੜੇ ਸੋਸ਼ਲ ਮੀਡੀਆ ਸਾਧਨ ਆ ਉਹਨਾਂ ਜ਼ਰੀਏ ਦੇਵਾਂਗੇ, ਕਿਉਂਕਿ ਬਹੁਤ ਸਾਰੀਆਂ ਨਾ ਜਿਹੜੀਆਂ ਤਿਆਰੀਆਂ ਆਪਾਂ ਕਰਨੀਆਂ, ਉਹ ਜਿਹੜਾ ਪ੍ਰੋਗਰਾਮ ਕਰਨ ਦਾ ਜਿਹੜਾ ਖਿਆਲ ਚੱਲ ਰਿਹਾ ਉਹਨੂੰ ਕਿਸ ਢੰਗ ਦਾ ਹੋਵੇ, ਉਹਨੂੰ ਕਿਵੇਂ ਪ੍ਰਚਾਰਨਾ, ਇਹ ਸਾਰਾ ਰੇਡੀਓ ਤੋਂ ਪਹਿਲਾਂ ਆਪਾਂ ਜਿਹੜੇ ਅਖਬਾਰ ਸਾਧਨ ਆ ਜਾਂ ਟੀਵੀ ਸਾਧਨ ਆ ਉਹਨਾਂ ਜ਼ਰੀਏ ਥੋੜਾ ਜਿਹਾ ਰੌਲਾ ਪਾਵਾਂਗੇ, ਜਦੋਂ ਆਪਾਂ ਤਰੀਕ ਉਦੋਂ ਹੀ ਮੈਨਸ਼ਨ ਕਰਾਂਗੇ ਉਹ ਤੋਂ ਇੱਕ ਹਫ਼ਤਾ ਪਹਿਲਾਂ। ਬਿਲਕੁਲ, ਆਪਾਂ ਮੇਰੇ ਖਿਆਲ ਦੇ ਵਿੱਚ ਉਹ ਜਿੱਦਾਂ ਕਹਿੰਦੇ ਨਾ ਵੀ ਮਦਾਰੀ ਪਹਿਲਾਂ ਚਾਦਰ ਤੇ ਝਾੜ ਝਾੜ ਕੇ ਦਿਖਾਉਂਦਾ ਹੁੰਦਾ ਨਾ, ਚਾਦਰ ਝੜਨੀ ਸ਼ੁਰੂ ਹੋ ਗਈ ਹੈ, ਤੇ ਅਸੀਂ ਸੁਣਨ ਵਾਲਿਆਂ ਨੂੰ ਕਰਾਂਗੇ ਕਿ ਵੀ ਬੇਨਤੀ ਕਰਾਂਗੇ ਕਿ ਵੀ ਤੁਹਾਡੇ ਮਨ ਦੀ ਕੋਈ ਗੱਲਬਾਤ ਹੋਵੇ ਜਿਹੜੀ ਤੁਸੀਂ ਜਾਂ ਆਪੇ ਕਰ ਸਕਦੇ ਹੋ, ਆ ਕੇ ਆਨ ਏਅਰ ਉਹ ਕਰ ਸਕਦੇ ਹੋ, ਤੇ ਜਾਂ ਫਿਰ ਸਾਡੇ ਤੱਕ ਮੈਸੇਜ ਪਹੁੰਚਦਾ ਕਰ ਦਿਓ, ਤੇ ਅਸੀਂ ਉਸ ਹਿਸਾਬ ਦੇ ਜਿਹੜੇ ਹੈਗੇ ਆ ਉਹ ਪ੍ਰੋਗਰਾਮ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਤੇ ਮੇਰੀ ਤਾਂ ਜ਼ਿਆਦਾਤਰ ਮਨਦੀਪ ਜੀ ਕੋਸ਼ਿਸ਼ ਇਹੀ ਰਹੇਗੀ ਵੀ ਜਦੋਂ ਵੀ ਤੁਸੀਂ ਕਹੋਗੇ, ਜਦੋਂ ਵੀ ਤੁਸੀਂ ਆਰਡਰ ਮਾਰੋਗੇ, ਉਦੋਂ ਹਾਸਰਸ ਪ੍ਰੋਗਰਾਮ ਲੈ ਕੇ ਜਿਹੜਾ ਹੈਗਾ ਉਹ ਆਉਣ ਦੀ ਕੋਸ਼ਿਸ਼ ਕਰਿਆ ਕਰਾਂਗੇ, ਕਿਉਂਕਿ ਸੀਰੀਅਸ ਪ੍ਰੋਗਰਾਮ ਮੈਨੂੰ ਮੈਥੋਂ ਕਰਨੀ ਹੋਣੀ, ਜਹਾਂ ਤੁਹਾਡੇ ਨਾਲ ਹੋਊਂਗਾ ਤੇ ਫਿਰ ਕਰ ਲਓ। ਨਹੀਂ ਨਹੀਂ ਤੁਸੀਂ ਇਹ ਦੇਖੋ ਕਿ ਜ਼ਿੰਦਗੀ ਦੇ ਵਿੱਚ ਆਪਾਂ ਸਾਰੇ ਸੀਰੀਅਸ ਹੀ ਤੁਰੇ ਫਿਰਦੇ ਆ, ਕਿਤੇ ਵੀ ਜਾਂਦੇ ਆ ਬਾਹਰ ਜਾਂਦੇ ਆ, ਪਹਿਲਾਂ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਮੈਨੂੰ ਕੋਈ ਇਹ ਨਾ ਕਹਦੇ ਕੋਈ ਇਹ ਤੁਰਿਆ ਕਿਵੇਂ ਜਾਂਦਾ, ਮੈਨੂੰ ਇਹ ਨਾ ਦੇਖ ਲੈ ਵੀ ਇਹ ਖਾਂਦਾ ਕਿਵੇਂ ਆ, ਕਿੰਨਾ ਸੀਰੀਅਸ ਹੋ ਕੇ ਚੱਲਦੇ ਆ ਅਸੀਂ। ਬਿਲਕੁਲ, ਆਹੀ ਤਾਂ ਬੇਲਾ ਹੁੰਦਾ ਜਦੋਂ ਸੀਰੀਅਸ ਨਹੀਂ ਹੋਣਾ, ਸੀਰੀਅਸ ਮੈਨੂੰ ਪਤਾ ਕਿ ਸੀਰੀਅਸ ਹੋ ਕੇ ਵੀ ਅਸੀਂ ਗੈਰ ਸੀਰੀਅਸ ਨਹੀਂ ਹੁੰਦੇ, ਕਹਿਣ ਦਾ ਮਤਲਬ ਆ ਠੀਕ ਆ, ਫਿਰ ਵੀ ਜਿਸ ਦਾਇਰੇ ਦੇ ਵਿੱਚ ਰਹਿ ਕੇ ਕੋਈ ਮਨੋਰੰਜਨ ਦੀ ਗੱਲ ਹੀ ਕਰਾਂਗੇ ਤੇ ਮਨੋਰੰਜਨ ਮਾੜਾ ਥੋੜਾ ਹੁੰਦਾ। ਬਿਲਕੁਲ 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 ਠੀਕ ਆ, ਤੁਹਾਡਾ ਖੂਨ ਮਚਾਉਣ ਵਾਲੇ ਬਹੁਤ ਮਿਲ ਜਾਣਗੇ, ਖੂਨ ਵਧਾਉਣ ਵਾਲੀਆਂ ਤਾਂ ਇਹੀ ਗੱਲਾਂ ਹੁੰਦੀਆਂ ਜਿਹੜੀਆਂ ਤੁਸੀਂ ਕਰਦੇ ਹੋ, ਆਸਾ ਠੱਠਾ ਚੁਟਕਲੇ ਸਾਡੇ ਜ਼ਿੰਦਗੀ ਦਾ ਇੱਕ ਅੰਗ ਆ, ਤੇ ਜੇ ਉਹਨਾਂ ਚੱਲਦੀਆਂ ਗੱਲਾਂ ਦੇ ਵਿੱਚੋਂ ਤੁਹਾਨੂੰ ਕੋਈ ਐਨਰਜੀ ਮਿਲਦੀ ਆ, ਤੁਹਾਨੂੰ ਹਾਸਾ ਮਿਲਦਾ, ਤੇ ਇਹ ਤੋਂ ਵੱਡੀ ਗੱਲ ਤਾਂ, ਇਹ ਤੋਂ ਵੱਡਾ ਦਾਨ ਤਾਂ ਕੋਈ ਹੋ ਹੀ ਨਹੀਂ ਸਕਦਾ, ਕਿਉਂਕਿ ਤੁਹਾਨੂੰ ਦੁੱਖ ਦੇਣ ਵਾਲੇ ਬਹੁਤ ਆ, ਤੁਹਾਨੂੰ ਸੁੱਖ ਦੇਣ ਵਾਲੇ ਬਹੁਤ ਥੋੜੇ ਆ, ਤੇ ਤੁਸੀਂ ਆਪਦੇ ਆਪ ਨੂੰ ਇਹ ਨਾ ਕਹੋ ਕਿ ਤੁਸੀਂ ਹਾਸਰਸ ਪ੍ਰੋਗਰਾਮ ਕਰਦੇ ਹੋ ਤਾਂ ਕਿਸੇ ਪਾਸੇ ਘਟਾਓ ਚ, ਘਟਾ ਨੀ, ਉਹ ਤਾਂ ਇੱਕ ਬਹੁਤ ਵੱਡਾ ਦਾਨ ਆ। ਵਾਹ ਜੀ ਵਾਹ, ਕਿਆ ਬਾਤ, ਲਓ ਫਿਰ ਆਪਾਂ ਹੋਰ ਹੌਸਲੇ ਦੇ ਨਾਲ ਜਿਹੜਾ ਹੈਗਾ ਉਹ ਬੈਠ ਕੇ ਰੱਖਾਂਗੇ ਕੰਮ ਨੂੰ, ਤੇ ਹਾਂਜੀ, ਤੇ ਬਾਕੀ ਜਿਹੜਾ ਹੈਗਾ ਉਹ ਤੁਹਾਨੂੰ ਇੱਧਰ ਜਿਹੜੇ ਮੈਂ ਮੇਰੇ ਹੱਥ ਦੇ ਵਿੱਚ ਇਸ ਵਕਤ ਕਮਾਂਡ ਹੈਗੀ ਆ, ਤੇ ਤੁਸੀਂ ਤਾਂ ਵੈਸੇ ਇੱਧਰ ਸੋਹਣੀ ਰਹੇ ਸੀ ਸਟੂਡੀਓ ਦੇ ਵਿੱਚ ਨਾਲ ਦੀ ਨਾਲ ਕੰਮ ਕਾਰ ਕਰਦੇ, ਤੇ ਕਿੱਦਾਂ ਕੋਈ ਆਵਾਜ਼ ਕੁਆਲਿਟੀ ਜਾਂ ਕੋਈ ਇੱਦਾਂ ਦਾ ਪੂਰਾ ਪਰਫੈਕਟ ਆ ਰਿਹਾ ਕੰਮ ਮੇਰੇ ਕੋਲ? ਬਹੁਤ ਵਧੀਆ ਫਿਲਹਾਲ, ਬਹੁਤ ਵਧੀਆ, ਕੋਈ ਗੱਲ ਨੀ। ਇਹ ਤਾਂ ਜਿਵੇਂ ਕਹਿੰਦੇ ਹੁੰਦੇ ਨਾ ਵੀ ਉਹ ਤੁਸੀਂ ਜਿਹੜੀ ਵੱਟ ਪਈ ਵੀ ਹੁੰਦੀ ਆ ਪਹਿਲਾਂ ਤਾਂ ਉਹ ਤਿੱਖੀ ਹੁੰਦੀ ਆ ਪੂਰੀ, ਹਾਂ ਕਿਆ ਬਾਤ, ਤੇ ਜਿਉਂ ਜਿਉਂ ਉੱਤੇ ਪੈੜਾਂ ਪਈ ਜਾਂਦੀਆਂ, ਪੈੜਾਂ ਪਈ ਜਾਂਦੀਆਂ, ਫਿਰ ਉਹ ਭਣੀ ਬਣ ਜਾਂਦੀ ਆ, ਉੱਤੇ ਫਿਰ ਤੁਸੀਂ ਪੂਰਾ ਸਾਈਕਲ ਵੀ ਚਲਾਉਣ ਲੱਗ ਜਾਂਦੇ। ਆਪਾਂ ਫਿਕਰ ਨਾ ਕਰੋ, ਆਪਾਂ ਜਿਵੇਂ ਕਹਿੰਦੇ ਨਾ ਵੀ ਕਹਿੰਦੇ ਹੁੰਦੇ ਸੀ ਫਲਾਨਾ ਸਿੰਘ ਵੀ ਰੇਲ ਦੀ ਪਟੜੀ ਤੇ ਮੋਟਰਸਾਈਕਲ ਚਲਾਉਂਦਾ ਸੀ, ਆਪਾਂ ਉਵੇਂ ਚਲਾਉਣੇ ਆ, ਫਿਕਰ ਨਾ ਕਰੋ। ਬਿਲਕੁਲ ਬਿਲਕੁਲ, ਹਾਂਜੀ, ਮੈਂ ਤੁਹਾਡੇ ਰੇਲ ਦੀ ਪਟੜੀ ਤੋਂ ਮੈਨੂੰ ਗੱਲ ਯਾਦ ਆ ਗਈ, ਸਾਡੇ ਪਿੰਡ ਹੁੰਦਾ ਸੀਗਾ, ਸਾਡੇ ਤਾਇਆ ਦੇ ਥਾਂ ਤੇ ਲੱਗਦਾ ਸੀ ਪਾਲਾ ਸਿੰਘ,
ਤੇ ਉਹ ਵਿਚਾਰਾ ਹਾਂਜੀ ਫੌਜ ਦੇ ਵਿੱਚ ਤਾਂ ਨਹੀਂ ਰਹਿ ਕੇ ਆਇਆ ਸੀ, ਪਰ ਉਹ ਆਪਣੇ ਆਪ ਨੂੰ ਫੌਜੀ ਕਹਾ ਕੇ ਬੜਾ ਜਿਹੜਾ ਮਾਣ ਮਹਿਸੂਸ ਕਰਦਾ ਸੀਗਾ। ਤੇ ਉਹ ਅਸੀਂ ਫਿਰ ਹਾਂਜੀ ਜਾਣ ਕੇ ਉਹਦੇ ਨਾਲ ਗੱਲਾਂ ਛੇੜ ਲੈਣੀਆਂ ਜੀ, ਵੀ ਆਪਣੇ ਤਾਇਆ ਫਿਰ ਜਦੋਂ ਫੌਜ 'ਚ ਹੁੰਦੇ ਸੀ ਤਾਂ ਕਿੱਦਾਂ ਹੁੰਦੇ ਸੀਗੇ। ਤੇ ਹਾਂਜੀ ਫਿਰ ਉਹਨੇ ਕਹਿਣਾ ਵੀ ਆਹ ਸਿੱਧੇ ਮੋਟਰਸਾਈਕਲ ਚਲਾਉਣੇ ਤਾਂ ਕਹਿੰਦਾ ਬਹੁਤ ਸੌਖਾ ਹੈ, ਮੈਂ ਤਾਂ ਕਹਿੰਦਾ ਰੇਲ ਦੀ ਲਾਈਨ ਤੇ ਬੈਕ ਮੋਟਰਸਾਈਕਲ ਚਲਾ ਦਿੰਦਾ ਸੀਗਾ। ਵਾਹ ਜੀ ਵਾਹ, ਵਾਹ ਜੀ ਹਾਂ, ਵਾਹ, ਯਾਨੀ ਕਿ ਹੁਣ ਤੁਸੀਂ ਬੈਕ ਚਲਾਇਆ ਕਰੋਗੇ। ਬੈਕ ਬੈਕ ਮੋਟਰਸਾਈਕਲ, ਸਿੱਧਾ ਮੋਟਰਸਾਈਕਲ ਜਿਹੜਾ ਹੈਗਾ ਉਹ ਚਲਾਇਆ ਕਰਾਂਗੇ। ਤੇ ਸੁਣਨ ਵਾਲਿਆਂ ਦਾ ਸਭ ਤੋਂ ਹਾਂਜੀ ਇਸੇ ਤਰ੍ਹਾਂ ਹੀ ਤੁਹਾਨੂੰ ਮੈਂ ਵੀ ਗੱਲ ਦੱਸਦਾ ਕਿ ਜੇ ਆਪਾਂ ਤੋਂ ਬੈਕ ਨਾ ਚੱਲਿਆ ਫਿਰ ਆਪਾਂ ਖੂਹੀ ਚ ਸੁੱਟ ਲੈਣਾ। ਅੱਛਾ ਜੀ, ਉਹ ਤੁਹਾਨੂੰ ਦੱਸਦਾ ਸਾਡੇ ਪਿੰਡ ਸੀ ਬਾਬਾ ਕਾਕੂ, ਅੱਛਾ ਜੀ, ਬੜੀ ਰੰਗੀਲੀ ਰੂਹ ਸੀ ਹਾਂਜੀ, ਤੇ ਕੋਈ ਇਹ ਨਹੀਂ ਕਹਿ ਸਕਦੇ ਵੀ ਉਹ ਬੰਦਾ ਕਿਸੇ ਨਾਲ ਲੜਿਆ ਭਿੜਿਆ ਵੀ ਹੋਣਾ ਤੇ, ਪਰ ਜਿਹੜਾ ਬੰਦਾ ਚਾਦਰਿਆਂ ਵਾਲੀ ਯੁੱਗ ਚ ਜਾਇਆ ਹੋਵੇ ਹਨਾ, ਹਾਂ ਤੇ ਕਹਿ ਲਓ ਕਿ ਤੌੜੀ ਦੀ ਜੁੱਤੀ ਪਾਉਣ ਵਾਲਾ ਦੌਰ ਹੋਵੇ ਤੇ ਜਦੋਂ ਉਹਨੂੰ ਇੱਕਦਮ ਟਰੈਕਟਰ ਜੁੜ ਜੇ ਜਾਂ ਟਰੈਕਟਰ ਲੈ ਲੇਵੇ ਉਹ ਖੇਤ ਲਈ, ਬਲਦਾਂ ਤੋਂ ਸਿੱਧਾ ਅਪਗ੍ਰੇਡ ਹੋ ਕੇ ਬੋਤੇ ਤੋਂ ਤੇ ਟਰੈਕਟਰ ਤੇ ਚੱਲਿਆ ਜਾਵੇ ਤੇ ਖੱਟਾ ਲੈ ਲੈ ਜੀ 35 ਦਾ, ਹਾਂ ਉਹਨੂੰ 35 ਦੇ ਖੱਟੇ ਦੇ ਜਿਹੜੇ ਗੇਅਰ ਪੈਂਦੇ ਹੁੰਦੇ ਸੀ ਉਹ ਪੈਂਦੇ ਹੁੰਦੇ ਸੀ ਹੱਥ ਕੋਲੇ ਸਟੀਅਰਿੰਗ ਕੋਲੇ, ਅੱਛਾ ਜੀ, ਉਹ ਹੁੰਦਾ ਸੀ ਨਾ ਵੀ ਤਾਂ ਤੋਂ ਥੱਲੇ ਨੂੰ ਘੁਮਾ ਲਓ ਟੈਂਪੂ ਵਾਂਗੂ, ਤੇ ਉਹ ਗੇਅਰ ਜੀ ਕਰਦੇ ਕਰਾਉਂਦੇ ਖੇਤ ਦੇ ਵਿੱਚ ਸੀਗਾ ਤੇ ਗੇਅਰ ਬੈਕ ਅੜ ਗਿਆ। ਅੱਛਾ ਜੀ, ਹੁਣ ਉਹ ਗੇਅਰ ਦੂਜੇ ਪਾਸੇ ਨੂੰ ਹੋਵੇ ਨਾ ਤੇ ਬਾਬਾ ਛਿੱਟੀ ਚ ਪੂਰਾ ਉਹਨੇ ਆਖਿਆ ਵੀ ਹੋ ਕੀ ਗਿਆ ਇਹਨੂੰ ਕਰਾਂ ਕੀ, ਉਹਨੂੰ ਹੁਣ ਬੜੇ ਹੱਥ ਪੱਲੇ ਮਾਰੇ ਤੇ ਉਹ ਪਿੱਛੇ ਨੂੰ ਤੁਰਿਆ ਜਾਵੇ ਪਰ ਜਾਵੇ ਸਲੋ ਹੀ ਹੌਲੀ ਹੌਲੀ। ਠੀਕ ਹੈ ਜੀ, ਖੇਤ ਦੇ ਵਿੱਚ ਇੱਕ ਬੰਦ ਕੀਤੀ ਹੋਈ ਖੂਹੀ ਪਈ ਸੀ, ਹੋਣੀ ਹੈ 4-5 ਫੁੱਟ ਡੂੰਗੀ ਮਾੜੀ ਮੋਟੀ ਹੋਣੀ ਹੈ, ਕਰਦੇ ਕਰਾਉਂਦੇ ਨੇ ਉਹਨੇ ਸਟੀਅਰਿੰਗ ਬੱਟ ਪੁੱਟ ਕੇ ਤੇ ਫਿਰ ਆਪ ਤਾਂ ਮਾਰ ਗਿਆ ਸਾਲ, ਸਿੱਟ ਕੇ ਗੂਚ ਕਹਿੰਦਾ ਪਤਿਆਉਰਿਆ ਹੁਣ ਵੀ ਤਾਂ ਠੀਕ ਰਹੇਗਾ। ਇਸ ਕਰਕੇ ਜੇ ਆਪਾਂ ਤੋਂ ਸਿੱਧਾ ਨਾ ਚੱਲਿਆ ਫਿਰ ਖੂਜ ਨੂੰ ਸਿੱਟ ਲਾਂਗੇ ਹੋਰ ਕੀ ਹੈ ਮਾੜਾ ਮੋਟਾ। ਬਿਲਕੁਲ ਬਿਲਕੁਲ, ਨਹੀਂ ਨਹੀਂ ਆਪਾਂ ਠੀਕ ਨਹੀਂ, ਨਹੀਂ ਇੱਥੋਂ ਤੱਕ ਨੌਬਤ ਨਹੀਂ ਆਉਣੀ, ਇਹ ਹਾਸਾ ਠਾਠਾ ਵੱਖਰੀ ਗੱਲ ਆ, ਪਰ ਆਪਾਂ ਅਸੀਂ ਪੋਜ਼ਿਟਿਵ ਜਿਹੜਾ ਲੈ ਕੇ ਚੱਲੇ ਹਾਂ ਤੇ ਜਿਹੜੀ ਪੋਜ਼ਿਟਿਵਿਟੀ ਨਾਲ ਭਰੇ ਆ ਬਹੁਤ ਜ਼ਿਆਦਾ, ਜਿੰਨਾ ਕੁ ਮੋਹ ਪਿਆਰ ਮਿਲਣਾ ਉਹ ਤੋਂ ਵੀ ਜ਼ਿਆਦਾ ਮਿਲਿਆ, ਤੇ ਜਿੰਨੇ ਵੀ ਦੋਸਤ ਮਿੱਤਰ ਹੁਣ ਜੁੜੇ ਆ ਉਹਨਾਂ ਦਾ ਪਹਿਲੇ ਦਿਨ ਟੈਸਟਿੰਗ ਵੇਲੇ ਬਹੁਤ ਮੈਂ ਧੰਨਵਾਦ ਕਰਦਾ, ਤੇ ਜਿਵੇਂ ਜਿਵੇਂ ਜੁੜੀ ਜਾਣਗੇ ਪੱਤਰਕਾਰੀ ਜਿਹੜੀ ਹੈਗੀ ਆ ਉਹ ਬਹੁਤ ਤਰ੍ਹਾਂ ਦੀ ਹੈਗੀ ਆ, ਤੇ ਅਸੀਂ ਨਵੇਕਲੀ ਪੱਤਰਕਾਰੀ ਮਨਦੀਪ ਖੁਰਮੀ ਸਾਹਿਬਾਂ ਨੇ ਹੁਣ ਤੱਕ ਕਰੀ ਆ, ਤੇ ਉਸੇ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਤੁਹਾਨੂੰ ਸੁਣਨ ਨੂੰ ਮਿਲ ਵੀ ਰਹੀਆਂ ਹੈਗੀਆਂ ਪੰਜ ਦਰਿਆ ਦੇ ਸਾਰੇ ਪਲੇਟਫਾਰਮ ਦੇ ਜ਼ਰੀਏ, ਚਾਹੇ ਉਹ ਵੈਬ ਟੀਵੀ ਆ, ਚਾਹੇ ਉਹ ਆਪਣਾ ਈ ਪੇਪਰ ਆ, ਤੇ ਹੁਣ ਰੇਡੀਓ ਦੇ ਜ਼ਰੀਏ ਸੇਮ ਹੋਵੇਗਾ। ਤੇ ਥੋੜਾ ਜਿਹਾ ਚਾਨਣਾ ਬਰੀਕੀ ਦੇ ਨਾਲ ਪਾਉਂਗੇ ਜਿਹੜਾ ਲੈਂਬਰ ਸੈਨਪੁਰੀ ਦੇ ਆਪਣੇ ਅੱਜ ਦਾ ਉਹਨਾਂ ਦਾ ਦੁਬਾਰਾ ਫਿਰ ਪਰਿਵਾਰ ਦੇ ਵਿੱਚ ਉਹਨਾਂ ਦਾ ਕੀ ਕਹਿੰਦੇ ਆ ਸੁਲ੍ਹਾ ਸਫਾਈ ਹੋ ਗਈ ਆ, ਜਿਹੜਾ ਮਹਿਲਾ ਵੋਮੈਨ ਕਮਿਸ਼ਨ ਜਿਹੜਾ ਹੈਗਾ ਉਹਨਾਂ ਦੀ ਜਿਹੜੀ। ਬਿਲਕੁਲ ਜੀ, ਮੈਂ ਪਹਿਲੀ ਗੱਲ ਤਾਂ ਇਹ ਆ ਕਿ ਬੇਸ਼ੱਕ ਮੈਂ ਇੱਕ ਪੱਤਰਕਾਰ ਭਾਈਚਾਰੇ ਨਾਲ ਸੰਬੰਧਿਤ ਹਾਂ, ਪੱਤਰਕਾਰੀ ਖੇਤਰ ਨਾਲ ਸੰਬੰਧਿਤ ਹਾਂ, ਹਾਂਜੀ, ਤੇ ਮੈਂ ਆਪਦੇ ਆਪ ਨੂੰ ਬਹੁਤ ਸ਼ਰਮਿੰਦਾ ਸਮਝ ਰਿਹਾ ਕਿ ਸਾਡੇ ਭਾਈਚਾਰੇ ਦੇ ਲੋਕਾਂ ਨੇ ਆਪਦੇ ਵਿਊ ਵਧਾਉਣ ਲਈ, ਆਪਦੀ TRP ਵਧਾਉਣ ਲਈ, ਆਪਦੀ ਬੱਲੇ ਬੱਲੇ ਲਈ, ਆਪਦੀਆਂ ਗੋਲੀਆਂ ਫੜ ਕੇ ਨਾ ਤੇ ਉਹ ਇੱਕ ਪਰਿਵਾਰ ਪੱਟਣ ਦੇ ਤੱਕ ਨੌਬਤ ਤੱਕ ਲੈ ਗਏ ਸੀ। ਬਿਲਕੁਲ, ਤੇ ਇਹ ਤੋਂ ਵੱਡੀ ਆਪਦੇ ਖੇਤਰ ਦੀ ਜਾਂ ਆਪਦੇ ਪਰਿਵਾਰ ਦੇ ਵਿੱਚ ਵੀ ਕਿਸੇ ਚ ਭੈੜ ਹੋਵੇ ਤੇ ਤੁਹਾਡੇ ਲਈ ਕਹਿ ਲਓ ਕਿ ਗਰਕਣ ਨੂੰ ਥਾਂ ਨੀ ਮਿਲਦੀ, ਠੀਕ ਹੈ, ਤੇ ਉਹਦੇ ਪਿੱਛੇ ਜਿਹੜਾ ਕੱਚ ਘੜ ਪਾਉਣਾ ਲੁੱਟੀ ਲਾਊ ਕੰਮ ਉਹ ਜਿੰਨਾ ਕੁ ਮੀਡੀਆ ਨੇ ਕੀਤਾ ਉਹ ਵਾਕਈ ਨਿੰਦਣ ਯੋਗ ਆ। ਬਿਲਕੁਲ, ਕਿਸੇ ਕੋਲ ਇਹ ਹੱਕ ਨੀ ਹੁੰਦਾ ਕਿ ਮੰਨ ਲਓ ਕਿ ਕੋਈ ਥਾਣੇ ਦੇ ਵਿੱਚ ਰਿਪੋਰਟ ਦਿੱਤੀ ਜਾਂਦੀ ਆ ਉਹ ਉਸ ਸਟੇਸ਼ਨ ਦਾ ਜਾਂ ਉਸ ਥਾਣੇ ਦਾ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਉਹਨੇ ਪੱਤਰਕਾਰਾਂ ਨਾਲ ਸਾਂਝੀ ਕਰਨੀ ਆ ਕਿ ਨਹੀਂ ਕਰਨੀ। ਜਦੋਂ ਕਿਸੇ ਤੋਂ ਮੰਨ ਲਓ ਕਹਿੰਦੇ ਜੀ ਲਾਹਣ ਫੜਿਆ ਗਿਆ ਉਹ ਖਬਰ ਸਿੱਧੀ ਨੀ ਪੱਤਰਕਾਰ ਲਾਉਂਦੇ ਵੀ ਪੁਲਿਸ ਵਾਲੇ ਲਾਹਣ ਫੜ ਕੇ ਲੈ ਗਏ ਤੇ ਚਲੋ ਜੀ ਆਹ ਹੋ ਗਿਆ, ਜਿੰਨਾ ਚਿਰ ਉਹ ਸੂਚਨਾ ਰਿਲੀਜ਼ ਨਹੀਂ ਹੁੰਦੀ ਉਹਨਾਂ ਚਿਰ ਖਬਰ ਨਹੀਂ ਲੱਗਦੀ, ਠੀਕ ਆ, ਤੇ ਫਿਰ ਪੱਤਰਕਾਰਾਂ ਕੋਲੇ ਜਾਂ ਅਖਬਾਰਾਂ ਕੋਲੇ ਜਾਂ TV ਚੈਨਲਾਂ ਕੋਲੇ ਜਾਂ ਵੈਬ ਚੈਨਲਾਂ ਕੋਲੇ ਕੀ ਅਧਿਕਾਰ ਰਹਿ ਜਾਂਦਾ ਕਿ ਬਿਨਾਂ ਗੱਲੋਂ ਬਾਤੋਂ ਲੈ ਕੇ ਜੀ ਅਗਲੇ ਦੇ ਘਰੇ ਵੜ ਜਾਓ, ਠੀਕ ਹੈ। ਮੈਨੂੰ ਲੈਂਬਰ ਨਾਲ ਕੋਈ ਲੈਣ ਦੇਣ ਨਹੀਂ ਸੀ, ਹਾਂਜੀ, ਠੀਕ ਹੈ, ਲੈਂਬਰ ਦੇ ਪਰਿਵਾਰ ਨਾਲ ਵੀ ਕੋਈ ਨਹੀਂ ਸੀ, ਮੇਰਾ ਕਦੇ ਰਾਬਤਾ ਨਹੀਂ ਸੀ ਹੋਇਆ ਲੈਂਬਰ ਨਾਲ, ਚਲੋ ਹੈ ਜਿਵੇਂ ਵੀ ਦੋਸਤੀ ਮਿੱਤਰਤਾ ਜਾਂ ਬੋਲ ਬਾਣੀ, ਠੀਕ ਹੈ, ਪਰ ਉਹਦੀ ਥਾਂ ਤੇ ਕੋਈ ਵੀ ਹੁੰਦਾ ABC ਕੋਈ ਵੀ ਹੁੰਦਾ ਭਾਵੇਂ ਇੱਕ ਹੋਰ ਗਾਇਕ ਵੀ ਹੁੰਦਾ ਜਾਂ ਕੋਈ ਹੋਰ ਬੰਦਾ ਵੀ ਹੁੰਦਾ ਮੈਂ ਫਿਰ ਵੀ ਨਾਲ ਹਾਂ, ਠੀਕ ਹੈ, ਠੀਕ ਹੈ। ਉਹਦਾ ਮਤਲਬ ਇਹ ਨਹੀਂ ਕਿ ਤੁਸੀਂ ਅਗਲੇ ਦੀ ਹੱਸਦੀ ਵੱਸਦੀ ਜ਼ਿੰਦਗੀ ਦੇ ਵਿੱਚ ਜੇ ਮਾੜੀ ਮੋਟੀ ਕਦੇ ਤਰੇੜ ਆਈ ਆ ਤੇ ਪੱਤਰਕਾਰ ਆਪਾਂ ਇੱਕ ਤਾਂ ਕਹਿੰਦੇ ਸੀ ਨਾ ਵੀ ਤਰੇੜ ਤੁਸੀਂ ਸਾਡੇ ਘਰ ਦੀ ਕੋਈ ਤਰੇੜ ਆ ਗਈ ਉਹਦੇ ਵਿੱਚ ਲੋਕ ਗੰਧਾਲੇ ਪਾ ਲੈਂਦੇ ਆ, ਪੱਤਰਕਾਰ ਭਾਈਚਾਰਾ ਉਹਦੇ ਵਿੱਚ ਮੈਕ ਫਸਾ ਕੇ ਬਹਿ ਗਿਆ ਗੰਧਾਲੇ ਦੀ ਥਾਂ ਤੇ। ਬਿਲਕੁਲ ਬਿਲਕੁਲ, ਇਹਨਾਂ ਨੇ ਜਿੰਨਾ ਕੁ ਉਹ ਬੱਚੇ ਜਿਹੜੇ
ਬੱਚੇ ਛੋਟੇ ਛੋਟੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸਾਨੂੰ ਕੌਣ ਚੱਕ ਰਿਹਾ ਜਾਂ ਅਸੀਂ ਆਪਦੀ ਗੱਲ ਕਿਹੜੇ ਢੰਗ ਨਾਲ ਕਰਨੀ ਆ, ਉਹਨਾਂ ਤੋਂ ਉਹ ਸਵਾਲ ਪੁੱਛ ਰਹੇ ਸੀ ਜਿਹੜੇ ਨਹੀਂ ਪੁੱਛਣੇ ਚਾਹੀਦੇ। ਹਾਲਾਂਕਿ ਮੈਂ ਇੱਥੇ ਬੜਾ ਕਹਿ ਲਓ ਕਿ ਸਿੱਧੇ ਜਿਹੇ ਲਫ਼ਜ਼ਾਂ 'ਚ ਇਹ ਕਹਾਂ ਕਿ ਤੁਸੀਂ ਪੋਰਨ ਵੈਬਸਾਈਟਾਂ ਵੀ ਦੇਖਦੇ ਹੋ ਨਾ, ਉਹ ਤੇ ਵੀ ਇਹ ਲਿਖਿਆ ਹੁੰਦਾ ਕਿ 18+। ਤੇ ਤੁਸੀਂ 12-12 13-13 ਸਾਲਾਂ ਦੇ ਬੱਚਿਆਂ ਨੂੰ ਇਹ ਪੁੱਛ ਰਹੇ ਹੋ ਕਿ ਤੁਹਾਡੇ ਪਿਓ ਦੇ ਕਿਹਦੇ ਨਾਲ ਸੰਬੰਧ ਸੀ। ਇਹੋ ਜਿਹੀ ਹਰਾਮਜ਼ਾਦਗੀ ਮੈਂ ਨੀ ਕਹਿੰਦਾ ਕਿ ਮੀਡੀਆ ਦੇ ਵਿੱਚ ਪਹਿਲਾਂ ਦੇਖਣ ਨੂੰ ਮਿਲੀ ਆ, ਇਹ ਹੌਲੀ ਹੌਲੀ ਦੌਰ ਅੱਗੇ ਨੂੰ ਜਾ ਰਿਹਾ। ਤੇ ਇਹ ਵਧੀਆ ਗੱਲ ਹੋਈ ਕਿ ਇਹਨੂੰ ਠੱਲ ਪਈ ਆ। ਬਿਲਕੁਲ, ਉਹ ਠੱਲ ਪੈਣ ਦਾ ਸਬੱਬ ਕੀ ਬਣਿਆ ਕਿ ਮੈਨੂੰ ਹਰ ਗੱਲ ਦਾ ਨੁਕਤਾ ਆਉਂਦਾ ਤੁਹਾਡੇ ਕੋਲ, ਹੈ ਨਾ, ਤੁਸੀਂ ਕਿਹੜੇ ਅੰਕਲ ਤੋਂ ਸੋਚਦੇ ਹੋ। ਮੈਂ ਸੋਚਿਆ ਕਿ ਜਿਹੜਾ ਬੱਚਿਆਂ ਨੂੰ ਲਿਆ ਕੇ ਬਿਠਾਇਆ, ਉਹਨਾਂ ਨੇ ਬੱਚਿਆਂ ਦੇ ਚਿਹਰੇ ਵੀ ਬਲਰ ਨਹੀਂ ਕੀਤੇ, ਚਿਹਰੇ ਉਹਨਾਂ ਦੇ ਢੱਕੇ ਨਹੀਂ, ਉਹਨਾਂ ਨੂੰ ਸਾਹਮਣੇ ਲਿਆ ਤਾਂ ਬੱਚਿਆਂ ਦੀ ਪ੍ਰਾਈਵੇਸੀ ਹੈ। ਜਿਵੇਂ ਇੱਥੇ ਅਸੀਂ ਦੇਖਦੇ ਹਾਂ ਸਾਡੇ ਬੱਚੇ ਨੂੰ ਸਕੂਲ ਦਾਖਲ ਕਰਵਾਉਣੇ ਆ, ਤੇ ਤੁਹਾਤੋਂ ਇਹ ਲਿਖਤੀ ਐਗਰੀਮੈਂਟ ਜਾਂ ਤੁਹਾਤੋਂ ਕੰਸੈਂਟ ਲਿਆ ਜਾਂਦਾ ਵੀ ਜੇ ਕੱਲ ਨੂੰ ਸਕੂਲ ਦੀ ਵੈਬਸਾਈਟ ਤੇ ਤੁਹਾਡੇ ਬੱਚੇ ਦੀ ਫੋਟੋ ਪਾਉਣੀ ਪੈ ਜੇ ਤੁਹਾਨੂੰ ਕੋਈ ਇਤਰਾਜ਼ ਤਾਂ ਨੀ। ਠੀਕ ਹੈ, ਉਹਦੇ ਬਾਅਦ ਤੁਹਾਨੂੰ ਕਿਹਾ ਜਾਂਦਾ ਵੀ ਜੇ ਕੋਈ ਤੁਹਾਡੇ ਬੱਚੇ ਜਾਂ ਸਕੂਲ ਦੀ ਕੋਈ ਪ੍ਰਾਪਤੀ ਆ ਉਹਦੇ ਵਿੱਚ ਤੁਹਾਡੇ ਬੱਚੇ ਦੀ ਫੋਟੋ ਅਖਬਾਰ ਦੇ ਵਿੱਚ ਆਉਂਦੀ ਹੈ ਜਾਂ ਟੀਵੀ ਚੈਨਲ ਤੇ ਆਉਂਦੀ ਹੈ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ। ਠੀਕ ਹੈ, ਪਰ ਜਿਹੜਾ ਇੱਕ ਇੰਨਾ ਸੰਜੀਦਾ ਮੁੱਦਾ ਸੀ, ਇੱਕ ਪਰਿਵਾਰ ਦਾ ਕਲੇਸ਼ ਸੀ, ਉਸ ਕਲੇਸ਼ ਦੇ ਵਿੱਚ ਤੁਸੀਂ ਬੱਚਿਆਂ ਨੂੰ ਸ਼ਰੇਆਮ ਲਿਆ ਕੇ ਟੀਵੀ ਚੈਨਲਾਂ ਤੇ ਬਿਠਾ ਤਾ, ਉਹਨਾਂ ਦੀ ਆਉਣ ਵਾਲੀ ਜ਼ਿੰਦਗੀ ਤੇ ਕੀ ਅਸਰ ਪੈਣਾ ਸੋਚ ਕੇ ਦੇਖੋ ਤੁਸੀਂ। ਬਿਲਕੁਲ ਬਿਲਕੁਲ, ਉਹ ਬੱਚਿਆਂ ਨੇ ਸਕੂਲ ਵੀ ਜਾਣਾ, ਕੱਲ ਨੂੰ ਸਕੂਲ ਦੇ ਵਿੱਚ ਉਹਨਾਂ ਨੂੰ ਬੱਚੇ ਬੁਲੀ ਕਰਨਗੇ, ਦੂਜੇ ਨਾਲ ਦੇ ਉਹਨਾਂ ਦਾ ਮਜ਼ਾਕ ਉਡਾਉਣਗੇ ਕਿ ਤੇਰਾ ਪਿਓ ਤਾਂ ਆਏ ਸੀ ਓਏ, ਤੇਰੀ ਮਾਂ ਆਏ ਸੀ, ਇਹ ਗੱਲਾਂ ਹੋਣਗੀਆਂ ਬੱਚਿਆਂ ਨਾਲ। ਹਜੇ ਬਿਲਕੁਲ ਹੋਣਗੀਆਂ ਹੋਣਗੀਆਂ। ਜਿਹੜੀ ਬੱਚੀ 13-14 ਸਾਲ ਦੀ ਅੱਜ ਉਹ ਆਪਦੇ ਸਿੱਖੀ ਸਿਖਾਈ ਕਹਿ ਲਓ, ਚਾਹੇ ਉਹ ਚ ਫੂਕਾਂ ਵੱਜੀਆਂ ਕਹਿ ਲਓ ਜਾਂ ਉਹਨੇ ਜਿਵੇਂ ਵੀ ਕਿਹਾ, ਕੱਲ ਨੂੰ ਉਸ ਬੱਚੀ ਦਾ ਜਦੋਂ ਵਿਆਹ ਹੋਣ ਦਾ ਦੌਰ ਆਉਣਾ ਸੀ, ਮੈਂ ਇਸ ਕਰਕੇ ਸੀ ਕਹਿ ਰਿਹਾ ਕਿ ਉਹ ਆਪਦੇ ਬੋਲਾਂ ਨੂੰ ਸੁਧਾਰ ਕੇ ਆਪਦੇ ਪਿਓ ਦੇ ਫਿਰ ਗੱਲ ਲੱਗ ਗਏ ਵਧੀਆ ਹੋਇਆ। ਜੇ ਕੱਲ ਨੂੰ ਉਹ ਆਪਦੇ ਪਿਓ ਤੋਂ ਅੱਡ ਰਹਿ ਜਾਂਦੇ ਤੇ ਉਹ ਕੁੜੀ ਦਾ ਤੁਸੀਂ ਇਹ ਸੋਚ ਲੈਂਦੇ, ਤੁਹਾਡੇ ਸਾਹਮਣੇ ਆਉਣਾ ਸੀ ਕਿ ਜਿਹੜਾ ਸਹੁਰਾ ਪਰਿਵਾਰ ਸੀ ਜਾਂ ਕਿਤੇ ਉਹਦਾ ਰਿਸ਼ਤਾ ਹੋਣਾ ਸੀ, ਅਗਲਿਆਂ ਨੇ ਸੋਚਣਾ ਵੀ ਜਿਹਨੇ ਆਪਦਾ ਪਿਓ ਨੀ ਬਖਸ਼ਿਆ ਸਾਡੇ ਮੁੰਡੇ ਨਾਲ ਕੀ ਕਰੂ। ਬਿਲਕੁਲ, ਇਹ ਅਸਰ ਗਾਂਹ ਜਾ ਕੇ ਪੈਣੇ ਸੀ ਉਹਨਾਂ ਦੀ ਲਾਈਫ ਤੇ। ਪਰ ਮੈਂ ਕਹਿੰਦਾ ਵੀ ਧੰਨਵਾਦੀ ਆ, ਪਹਿਲੀ ਗੱਲ ਤਾਂ ਲੈਂਬਰ ਵੀਰ ਦੇ ਜਿਨ੍ਹਾਂ ਨੇ ਮੇਰੀ ਗੱਲ ਤੇ ਗੌਰ ਕਰਕੇ ਉਹ ਮਸਲਾ ਮੀਡੀਆ ਦੇ ਧਿਆਨ ਚ ਲਿਆਂਦਾ ਵੀ ਯਾਰ ਨਾ ਮੇਰੇ ਆਸ ਦੇ ਪਰਿਵਾਰ ਤੇ ਇਹ ਗਾਜ ਨਾ ਛੱਡੋ, ਮੇਰੇ ਬੱਚਿਆਂ ਦੀ ਪ੍ਰਾਈਵੇਸੀ ਬਣੀ ਰਹਿਣ ਦਿਓ। ਤੇ ਉਹਨਾਂ ਨੇ ਜਿਹੜਾ ਮਹਿਲਾ ਕਮਿਸ਼ਨ ਸੀਗਾ ਉਹਦੇ ਕੋਲ ਮੈਡਮ ਮਨੀਸ਼ਾ ਗੁਲਾਟੀ ਜੀ ਕੋਲੇ ਜਾ ਕੇ ਗੱਲ ਉਹਨੇ ਰੋ ਕੇ ਕੀਤੀ ਏ ਕਿ ਮੈਂ ਜਿਹੜੇ ਬੱਚਿਆਂ ਦੇ ਲੱਖਾਂ ਰੁਪਏ ਪੜ੍ਹਾਈ ਤੇ ਖਰਚੀ ਜਾਂਦਾ, ਮੀਡੀਆ ਨੇ ਉਹਨਾਂ ਦੀ ਜ਼ਿੰਦਗੀ ਕਿੱਥੇ ਲਿਆ ਕੇ ਖੜਾ ਦੇਣੀ ਆ। ਤੇ ਉਹਨਾਂ ਨੇ ਵੀ ਇਹਦੇ ਤੇ ਸਖ਼ਤ ਨੋਟਿਸ ਲਿਆ, ਟੀਵੀ ਚੈਨਲਾਂ ਨੂੰ ਕਹਿ ਕਹਿ ਕੇ ਉਹਨਾਂ ਦੀਆਂ ਵੀਡੀਓ ਡਿਲੀਟ ਵੀ ਕਰਵਾਈਆਂ। ਜਿਵੇਂ ਮਨੀਸ਼ਾ ਜੀ ਨਾਲ ਮੇਰੀ ਕੱਲ ਲੰਮੀ ਗੱਲਬਾਤ ਹੋਈ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕਿਸੇ ਪੱਤਰਕਾਰ ਵਜੋਂ ਤੁਹਾਡੇ ਨਾਲ ਗੱਲ ਨਹੀਂ ਕਰ ਰਿਹਾ, ਹਾਲਾਂਕਿ ਮੈਂ ਵੀ ਜੇ ਕੱਲ ਉਹਨਾਂ ਨਾਲ ਗੱਲ ਕਰਨੀ ਹੁੰਦੀ ਮੈਂ ਉਹਨਾਂ ਦੀ ਗੱਲ ਰਿਕਾਰਡ ਕਰ ਲੈਂਦਾ ਤੁਹਾਨੂੰ ਸਾਰਿਆਂ ਨੂੰ ਸੁਣਾਉਣ ਦਾ, ਪਰ ਨਹੀਂ, ਕੁਝ ਗੱਲਾਂ ਇਹੋ ਜਿਹੀਆਂ ਆਉਂਦੀਆਂ ਜਿਹੜੀਆਂ ਇੱਕ ਇਨਸਾਨ ਦੇ ਤੌਰ ਤੇ ਕੀਤੀਆਂ ਜਾਂਦੀਆਂ, ਤੁਸੀਂ ਪੱਤਰਕਾਰ ਬਾਅਦ ਚੋਂ, ਤੁਸੀਂ ਸੰਪਾਦਕ ਬਾਅਦ ਚੋਂ, ਤੁਸੀਂ ਕੁਛ ਵੀ ਬਣ ਜਾਓ ਤੁਸੀਂ ਉਹ ਬਾਅਦ ਚੋਂ, ਪਰ ਪਹਿਲਾਂ ਇਨਸਾਨ ਹੋ। ਬਿਲਕੁਲ, ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀ ਵੀ ਮੈਂ ਦੋ ਬੱਚਿਆਂ ਦਾ ਪਿਓ ਹਾਂ, ਮੈਂ ਉਹਨਾਂ ਬੱਚਿਆਂ ਦਾ ਪਿਓ ਹੋਣ ਦੇ ਨਾਤੇ ਉਹਨਾਂ ਬੱਚਿਆਂ ਦਾ ਦਰਦ ਸਮਝਿਆ ਹੋਇਆ ਤੁਹਾਡੇ ਨਾਲ ਗੱਲ ਕਰ ਰਿਹਾ ਵੀ ਜੇ ਤੁਸੀਂ ਇਸ ਮਸਲੇ ਤੇ ਆਪਦਾ ਦਖਲ ਦਿੱਤਾ ਤੇ ਤੁਸੀਂ ਇਹਨੂੰ ਨੇਪਰੇ ਚਾੜਨ ਦੀ ਕੋਸ਼ਿਸ਼ ਕਰਿਓ, ਨਹੀਂ ਤਾਂ ਤੁਸੀਂ ਵੀ ਉਹਨਾਂ ਦੇ ਵਿੱਚ ਹੀ ਗਿਣੇ ਜਾਓਗੇ ਜਿਹੜੇ ਦੂਜੇ ਸਵਾਦ ਲੈ ਗਏ। ਬਿਲਕੁਲ, ਪਰ ਮੈਂ ਕਹਿੰਦਾ ਕਿ ਅੱਜ ਮੈਂ ਧੰਨਵਾਦੀ ਵੀ ਹਾਂ ਤੇ ਮਨੀਸ਼ਾ ਜੀ ਨੂੰ ਸ਼ਾਬਾਸ਼ ਵੀ ਦਿੰਦੇ ਹਾਂ ਇਸ ਗੱਲ ਦੀ ਕਿ ਉਹਨਾਂ ਨੇ ਆਪਦੇ ਵਚਨ ਪਗਾਏ, ਜਿਹੜੇ ਉਹਨਾਂ ਨੇ ਕੱਲ ਕਿਹਾ ਸੀ ਵੀ ਖੁਰਮੀ ਜੀ ਕੱਲ ਤੱਕ ਤੁਹਾਡੇ ਰਿਜ਼ਲਟ ਸਾਹਮਣੇ ਆਜੂਗਾ। ਹੋਰ ਵੱਡੀ ਗੱਲ ਸੁਣੋ, ਉਹਨਾਂ ਨੇ ਇੱਕ ਵਾਅਦਾ ਜਿਹੜਾ ਹੋਰ ਕੀਤਾ ਸੀ, ਵਾਅਦਾ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਸੋਚ ਦੇਖੋ ਕਿ ਇੱਕ ਔਰਤ ਇਹ ਕਹਿ ਰਹੀ ਆ ਕਿ ਮੇਰੀ ਮੇਰੀ ਤਮੰਨਾ ਇਹ ਆ ਕਿ ਜੇ ਅੱਜ ਔਰਤਾਂ ਦੀ ਆਵਾਜ਼ ਉਠਾਉਣ ਲਈ ਵੁਮੈਨ ਕਮਿਸ਼ਨ ਬਣਿਆ ਨਾ, ਔਰਤ ਮਹਿਲਾ ਕਮਿਸ਼ਨ ਬਣਿਆ, ਤੇ ਕਹਿੰਦੀ ਮੈਂ ਸਮਝਦੀ ਹਾਂ ਕਿ ਬੰਦਿਆਂ ਦਾ ਕਮਿਸ਼ਨ ਵੀ ਬਣਨਾ ਚਾਹੀਦਾ। ਬਿਲਕੁਲ, ਤਾਂ ਕਿ ਬੰਦਿਆਂ ਨਾਲ ਵੀ ਜ਼ਿਆਦਤੀ ਨਾ ਹੋਵੇ। ਇਹ ਵੱਡੀਆਂ ਗੱਲਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਮਨੀਸ਼ਾ ਜੀ ਵਰਗੀਆਂ ਜਿਹੜੀਆਂ ਰੂਹਾਂ ਉਹਨਾਂ ਨੂੰ ਵੀ ਸਾਡੇ ਸਰੋਤਿਆਂ ਦੇ ਰੂਬਰੂ ਕਰਾਂਗੇ, ਸਰੋਤਿਆਂ ਦੇ ਵੀ ਕਰਾਂਗੇ ਤੇ ਦਰਸ਼ਕਾਂ ਦੇ ਵੀ ਕਰਾਂਗੇ। ਬਿਲਕੁਲ, ਵੈਬ ਚੈਨਲ ਵੈਬ ਟੀਵੀ ਵੀ ਇੱਕ ਪ੍ਰੋਪਰ ਚੈਨਲ ਥਰੂ ਲੈ ਕੇ ਚੱਲਾਂਗੇ, ਇੱਕ ਕਹਿ ਲਓ ਕਿ ਸੇਧ ਨਾਲ ਲੈ ਕੇ ਚੱਲਾਂਗੇ। ਅਸੀਂ ਜਿਹੜੀ ਆ ਸਾਡੇ ਹੱਥ ਚ ਗੁੱਲੀ ਫੜੀ ਹੋਊ ਨਾ, ਮੈਂ ਇੱਕ ਫੜਿਆ ਹੋਊ, ਅਸੀਂ ਉਹਦੀ ਪਾਕ ਪਵਿੱਤਰਤਾ ਨੂੰ ਕਾਇਮ ਰੱਖ ਕੇ ਤੁਰਾਂਗੇ। ਬਿਲਕੁਲ ਜੀ, ਬਿਲਕੁਲ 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 ਬਿਲਕੁਲ, ਇਹ ਮੇਰਾ ਤੁਹਾਡੇ ਨਾਲ ਜਿਹੜਾ ਇਸ ਮਸਲੇ ਤੇ ਗੱਲ ਕਰਨ ਦਾ ਸੀ, ਤੇ ਮੈਂ ਜਿੰਨੇ ਵੀ ਮੇਰੇ ਦੋਸਤ ਮਿੱਤਰ ਇਹਨੂੰ ਸੁਣਨਗੇ, ਹਾਲਾਂਕਿ ਉਹ ਗੱਲਾਂ ਕੌੜੀਆਂ ਲੱਗਣਗੀਆਂ, ਮੈਨੂੰ ਇਸ ਮਸਲੇ ਤੇ ਵੀ ਹੋ ਸਕਦਾ ਕਿ ਚਲੋ ਕਦੇ ਵਿਰੋਧ ਦਾ ਸਾਹਮਣਾ ਵੀ ਕਰਨਾ ਪਵੇ, ਪਰ ਮੈਂ ਕਹਿੰਦਾ ਕਿ ਇਸ ਮਸਲੇ ਤੇ ਸਾਡੇ ਜਿੰਨੇ ਵੀ ਦੋਸਤ ਮਿੱਤਰ ਪੱਤਰਕਾਰ ਆ ਉਹਨਾਂ ਨੂੰ ਵੀ ਧਿਆਨ ਦੇਣ ਦੀ ਲੋੜ ਆ। ਸਭ ਤੋਂ ਪਹਿਲਾਂ ਇਹ ਸੋਚਣ ਦੀ ਲੋੜ ਆ ਕਿ ਜੇ ਕੱਲ ਨੂੰ ਇਸੇ ਤਰ੍ਹਾਂ ਦਾ ਮਸਲਾ ਸਾਡੇ ਕਿਸੇ ਪਰਿਵਾਰ ਦੇ ਵਿੱਚ ਠੀਕ ਆ ਬਣਦਾ, ਤੇ ਸਾਡੇ ਦੁਆਲੇ ਕੋਈ ਹੋਰ ਪੱਤਰਕਾਰ ਵੀਰ
ਮਾਈਕ ਲੈ ਕੇ ਖੜਾ ਹੁੰਦਾ ਤੇ ਸਾਡੇ ਤੇ ਬੀਤੂ ਕੀ, ਪਹਿਲਾਂ ਸੋਚ ਕੇ ਬਿਲਕੁਲ ਦੇਖਣ ਦੀ ਲੋੜ ਆ। ਬਿਲਕੁਲ ਬਿਲਕੁਲ ਠੀਕ ਹੈ ਨਾ ਵੀ ਅੱਜ ਅਸੀਂ ਸਾਡੇ ਚ ਸਾਡੇ ਕੋਲ ਇੱਕ ਅਸੀਂ ਪਾਵਰ ਸਮਝ ਕੇ ਮਾਈਕ ਅਗਲੇ ਦੇ ਮੂੰਹ ਚ ਤੁੰਨਣ ਤੱਕ ਜਾਂਦੇ ਆ, ਪਰ ਇਹ ਪਾਵਰਾਂ ਬਾਲੀ ਦੇਰ ਨਹੀਂ ਰਹਿੰਦੀਆਂ, ਬਾਲੀ ਦੇਰ ਨਹੀਂ ਰਹਿੰਦੀ। ਬਿਲਕੁਲ ਠੀਕ ਹੈ, ਪਾਸਾ ਮੁੱਦਾ ਵੱਜਦਾ ਕੋਈ ਪਤਾ ਨਹੀਂ ਕਦੋਂ ਕੀ ਹੋ ਜਾਣਾ। ਬਿਲਕੁਲ ਬਿਲਕੁਲ, ਇਸ ਕਰਕੇ ਸਾਨੂੰ ਤਹੱਮਲ ਤੋਂ ਕੰਮ ਲੈਣਾ ਚਾਹੀਦਾ, ਸਾਨੂੰ ਸਮਝ ਤੋਂ ਕੰਮ ਲੈਣਾ ਚਾਹੀਦਾ, ਤੇ ਅਸੀਂ ਸਾਡੇ ਸੁਣਨ ਵਾਲਿਆਂ ਨਾਲ ਇਹੀ ਵਾਅਦਾ ਕਰਾਂਗੇ ਕਿ ਅਸੀਂ ਤੁਹਾਨੂੰ, ਤੁਹਾਡੇ ਪਰਿਵਾਰ ਨੂੰ, ਤੁਹਾਡੇ ਬੱਚਿਆਂ ਨੂੰ, ਤੁਹਾਡੇ ਮਾਂ ਪਿਓ ਨੂੰ ਆਪਦੇ ਸਮਝ ਕੇ ਤੁਹਾਨੂੰ ਨਾਲ ਰੱਖਾਂਗੇ। ਕਦੇ ਵੀ ਤੁਹਾਡੇ ਲਈ ਹਾਨੀਕਾਰਕ ਕੋਈ ਜਿਹੜੀ ਇਨਫੋਰਮੇਸ਼ਨ ਆ ਕਿਸੇ ਪਾਸੋਂ ਸਾਨੂੰ ਮਿਲਦੀ ਹੈ ਵੀ ਜਿਹੜੀ ਤੁਹਾਡੇ ਤੁਹਾਡੇ ਲਈ ਹਾਨੀਕਾਰਕ ਹੋ ਸਕਦੀ ਹੈ, ਉਹ ਸਾਡੀ ਪਹਿਲ ਹੋਊ ਤੁਹਾਨੂੰ ਸੂਚਿਤ ਕਰਨਾ ਕਿ ਨਾ ਜੀ ਇਹ ਤੋਂ ਬਚੋ, ਇਹ ਤੁਹਾਡੇ ਲਈ ਗਲਤ ਆ, ਬਚੋ। ਬਹੁਤ ਸਾਰੇ ਇਹੋ ਜਿਹੇ ਮੁੱਦੇ ਆ, ਲਿਸਟਾਂ ਬਣੀਆਂ ਪਈਆਂ ਜੀ, ਤੇ ਵਾਰੀ ਸਿਰ ਵਾਰੀ ਤੁਹਾਨੂੰ ਸੂਚਿਤ ਕਰਨ ਲਈ ਤੁਹਾਡੇ ਲਈ ਲਾਹੇਵੰਦ ਗੱਲਾਂ ਉਹ ਲੈ ਕੇ ਆਵਾਂਗੇ। ਮੈਂ ਅੱਜ ਇਹ ਡਿਸਕਲੋਜ ਨਹੀਂ ਕਰਦਾ ਤੇ ਅੱਜ ਹੀ ਚਾਦਰ ਕੱਲੀ ਝਾੜਾਂਗੇ, ਇਹ ਨਹੀਂ ਕੱਢਣਾ ਕਿ ਵਿੱਚੋਂ ਕੀ ਕੱਢਣਾ। ਬਿਲਕੁਲ ਬਿਲਕੁਲ। ਸੋ ਖੁਰਮੀ ਸਾਹਿਬ, ਵੈਸੇ ਆਪਾਂ 5-7 ਮਿੰਟ ਵਾਸਤੇ ਕਿਹਾ ਸੀ ਤੇ ਆਪਣੀ ਕਾਫੀ ਲੰਬੀ ਗੱਲ ਹੋ ਗਈ ਹੈ, ਤੇ ਬੜਾ ਵਧੀਆ ਸਿਸਟਮ ਜਿਹੜਾ ਹੈਗਾ ਉਹ ਤੁਹਾਡੀ ਟੀਮ ਨੇ ਕ੍ਰੀਏਟ ਕੀਤਾ, ਜਿਹਦੇ ਜਿਹੜੀ ਆਪਣੀ ਟੀਮ ਨੇ ਕਹਿ ਲਿਆ ਕਰੋ ਤੁਸੀਂ, ਨਾਲੇ ਮੈਨੂੰ ਕਹਿੰਦੇ ਸੀ ਤੂੰ ਇੱਕ ਕਿਸ ਟਿੱਪਣੀ ਦੇ ਤੌਰ ਤੇ ਟਾਇਰ, 5ਵਾਂ ਟਾਇਰ ਜਦੋਂ ਹੋਰ ਸੈਂਕਸ਼ਨ ਹੋ ਜਾਗਾ। ਇਹ ਵੀ ਸੋਚ ਕੇ ਦੇਖੋ ਕਿ ਜੇ 4 ਟਾਇਰ ਮੁਕੰਮਲ ਹੋਣ ਤੇ ਸਟਿੱਪਣੀ ਆਰਾਮ ਨਾ ਕਰਦੀ ਹੋਵੇ ਤੇ 1 ਟਾਇਰ ਪੈਂਚਰ ਹੋ ਜੇ, ਫਿਰ ਸਟਿੱਪਣੀ ਨਾ ਹੋਵੇ ਫਿਰ ਕੀ ਕਰੋਗੇ? ਹਾਂ ਇਹ ਵੀ ਗੱਲ ਸਹੀ ਹੈ, ਇਹ ਵੀ ਗੱਲ ਸਹੀ ਹੈ। ਸਟਿੱਪਣੀ ਨੂੰ ਸਟਿੱਪਣੀ ਨਹੀਂ ਨਾ ਸਮਝਦਾ, ਸਟਿੱਪਣੀ ਤਾਂ ਇੱਕ ਆਸ਼ੀਰਵਾਦ ਹੁੰਦਾ ਤੁਹਾਡੇ ਨਾਲ ਪਿੱਛੇ ਤੁਰਿਆ ਫਿਰਦਾ। ਵਾਹ ਜੀ ਵਾਹ। ਸੋ ਮੈਂ ਕਹਿਣ ਲੱਗਾ ਸੀਗਾ ਕਿ ਆਪਣੀ ਟੀਮ ਵੱਲੋਂ ਜਿਹੜਾ ਇਹ ਜਿਹੜਾ ਸਿਸਟਮ ਚਲਾਇਆ ਜਾ ਰਿਹਾ ਇਹ ਤੇ ਬੜੇ ਸੋਹਣੇ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਕਿਹੜੀ ਕਿਹੜੀ ਕੰਟਰੀ ਤੋਂ ਬੰਦੇ ਬੈਠੇ ਸੁਣ ਰਹੇ ਹੈਗੇ ਆ, ਉਹਨਾਂ ਦਾ ਸਾਰਿਆਂ ਦਾ ਜਿਹੜਾ ਹੈਗਾ ਉਹ ਬਾਇਓਡਾਟਾ ਆ ਰਿਹਾ ਹੈਗਾ, ਤੇ ਦੂਸਰਾ ਆਪਣੇ ਯੂਨਾਈਟਿਡ ਕਿੰਗਡਮ ਤੋਂ ਤਕਰੀਬਨ ਕੋਈ 15 ਕੁ ਬੰਦੇ ਨੇ, ਤੇ ਇਸ ਤੋਂ ਬਾਅਦ ਆਇਰਲੈਂਡ ਤੋਂ ਤਾਂ ਮੇਰੇ ਖਿਆਲ ਚ ਸਾਡੇ ਗਰੇਵਾਲ ਸਾਹਿਬ ਹੁਣਾਂ ਦਾ ਹੀ ਆ ਰਿਹਾ ਹੈਗਾ, 1 ਬੰਦੇ ਦਾ ਆ ਰਿਹਾ, ਤੇ ਦੂਸਰਾ ਮੇਰੇ ਕੋਲੋਂ ਇਧਰੋਂ ਸੁਰਿੰਦਰ ਕੌਰ ਜੀ ਸਾਊਥ ਹਾਲ ਤੋਂ ਜੁੜੇ ਹੋਏ ਆ। ਹਾਂਜੀ, ਤੇ ਨਾਲ ਹੀ ਗੁਰਮੀਤ ਸਿੰਘ ਲੈਸਟਰ ਦੱਸਿਆ ਵੀ ਮੇਰੇ ਕੋਲ, ਠੀਕ ਹੈ ਜੀ। ਹਾਂ ਲੈਸਟਰ ਤੋਂ ਆ ਰਹੇ, ਹਾਂਜੀ ਲੈਸਟਰ ਤੋਂ ਆ ਰਹੇ, ਔਰ ਇੰਡੀਆ ਤੋਂ ਨਾਲ ਹੀ। ਹਾਂਜੀ, ਇਹ ਕੋਈ ਸੱਜਣ, ਇੱਕ ਮਿੰਟ ਮਾੜਾ ਜਿਹਾ, ਦੁਬਈ ਤੋਂ ਆ ਜੀ, ਦੁਬਈ ਤੋਂ ਸੁਖਚੈਨ ਸਿੰਘ ਬੋਲ ਰਹੇ, ਲਿਖ ਰਹੇ ਆ। ਠੀਕ ਹੈ ਜੀ, ਇੱਕ ਕੰਟਰੀ ਦਾ ਮੈਨੂੰ ਨਾਂ ਨਹੀਂ ਪੜਨਾ ਆ ਰਿਹਾ ਹੈਗਾ, ਇਹ ਤੁਹਾਨੂੰ ਤੁਹਾਨੂੰ ਸਾਰੇ ਮੰਤਰ ਦੇਵਾਂਗੇ, ਕੋਈ ਗੱਲ ਨਹੀਂ, ਆਪਾਂ ਪੰਜਾਬੀ ਚ ਕਰ ਲਿਆ ਕਰਨਾ। ਤੇ ਨਾਲ ਹੀ ਜਾਂਦੇ ਜਾਂਦੇ ਹੁਣ ਆਪਾਂ, ਚਲੋ ਮੈਂ ਵੀ ਇਜਾਜ਼ਤ ਲੈਣਾ, ਤੁਹਾਡਾ ਵੀ ਟਾਈਮ ਲਿਆ, ਤੁਸੀਂ ਵੀ ਆਪਦਾ ਕੰਮ ਕਰਨਾ, ਮੈਂ ਪਹਿਲਾਂ ਜਾਂਦੇ ਜਾਂਦੇ ਇੱਕ ਚੀਜ਼ ਇਹ ਕਹਿ ਦੇਵਾਂ ਕਿ ਬਹੁਤ ਸਾਰੇ ਸੱਜਣ ਇਹੋ ਜਿਹੇ ਹੁੰਦੇ ਆ ਜਿਹੜੇ ਆਪਦੇ ਬਿਜ਼ਨਸ ਦੀ ਜਾਂ ਆਪਦੇ ਕੰਮ ਕਿੱਤਿਆਂ ਦਾ ਜਿਹੜਾ ਪ੍ਰਚਾਰ ਕਰਨਾ ਚਾਹੁੰਦੇ ਆ, ਪਰ ਉਹ ਇਸ ਗੱਲੋਂ ਡਰ ਜਾਂਦੇ ਆ ਕਿ ਯਾਰ ਕੋਈ ਛਿੱਲ ਲਾਉਣ ਵਾਲਾ ਨਾ ਆ ਜੇ। ਸਾਡੀ ਕੋਸ਼ਿਸ਼ ਇਹ ਰਹੂਗੀ ਕਿ ਜੇ ਤੁਸੀਂ ਸਾਡੇ ਨਾਲ ਖੜੋਗੇ ਤੇ ਅਸੀਂ ਤੁਹਾਡੇ ਨਾਲ, ਕਹਿ ਲਓ ਕਿ ਜੇ ਤੁਸੀਂ ਸਾਨੂੰ 1 ਗਿੱਠ ਗਾਂਹ ਹੋ ਕੇ ਮਿਲੋਗੇ ਤੇ ਅਸੀਂ ਤੁਹਾਨੂੰ 2 ਗਿੱਠਾਂ ਹੋਰ ਗਾਂਹ ਹੋ ਕੇ ਮਿਲਾਂਗੇ, ਤੁਹਾਡੇ ਨਾਲ ਤੁਹਾਡਾ ਪ੍ਰਚਾਰ, ਤੁਹਾਡਾ ਕੰਮ ਕੀਤਾ ਸਾਡਾ ਆਪਣਾ ਹੀ ਹੋਊਗਾ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਪੱਤਰਕਾਰ ਭੁੱਖਾ ਨਾ ਮਰੇ, ਕਿਸੇ ਅਦਾਰੇ ਦੇ ਭਾਂਡੇ ਨਾ ਵਿਕਣ, ਤੇ ਉਹ ਵਧੀਆ ਕੰਮ ਕਰੇ, ਤਾਂ ਇਹਦੇ ਨਾਲੋਂ ਬਿਹਤਰ ਇਹ ਹੁੰਦਾ ਕਿ ਅਸੀਂ ਕੋਈ ਤਿਲ ਫੁੱਲ ਸਾਥ ਦੇਈਏ। ਬਿਲਕੁਲ, ਜੇ ਤੁਹਾਡਾ ਨਾਲ ਜੁੜਨਾ, ਤੁਹਾਨੂੰ ਤੁਹਾਡਾ ਸੁਣਨ ਦਾ ਜਿਹੜਾ ਸਾਥ ਆ ਉਹ ਬਹੁਤ ਵੱਡਾ, ਤੇ ਉਹਦੇ ਨਾਲ ਨਾਲ ਜਿਹੜਾ ਸਾਥ ਆ ਨਾ ਉਹ ਤੁਹਾਡੀ ਪੋਸਟ ਨੂੰ ਸ਼ੇਅਰ ਕਰਨ ਦਾ ਵੀ ਹੋ ਸਕਦਾ, ਠੀਕ ਹੈ। ਤੇ ਉਹਦੇ ਬਾਅਦ ਚ ਤੁਸੀਂ ਸਾਡੇ ਨਾਲ ਗੱਲ ਕਰੋ ਕਿ ਅਸੀਂ ਆਪਦਾ ਇਸ਼ਤਿਹਾਰ ਤੁਹਾਡੇ ਜਾਂ ਆਪਦਾ ਪ੍ਰਚਾਰ ਤੁਹਾਡੇ ਜ਼ਰੀਏ ਕਰਨਾ, ਤੁਸੀਂ ਹੈਰਾਨ ਹੋਵੋਗੇ ਕਿ ਉਹ ਰੇਟ ਕੀ ਹੋਣਗੇ, ਠੀਕ ਹੈ ਜੀ। ਤੇ ਮੈਂ ਯਕੀਨ ਦੋ ਜਿਹੜਾ ਬੰਦਾ, ਜਿਹੜਾ ਵੀ ਸੱਜਣ ਮਿੱਤਰ ਇੱਕ ਵਾਰ ਜੁੜ ਗਿਆ ਉਹ ਟੁੱਟੂਗਾ ਨੀ, ਇਹ ਮੇਰਾ ਪ੍ਰੋਮਿਸ ਆ। ਬਿਲਕੁਲ, ਬਹੁਤ ਸ਼ੁਕਰੀਆ। ਹੁਣ ਤੱਕ ਜੇ ਮੰਨ ਲਓ ਮੇਰੀ ਆਪਦੀ ਉਮਰ ਦੇ ਮੀਡੀਆ ਪਰ ਜਿਹੜਾ ਤੁਹਾਡਾ ਸਹਿਯੋਗ ਆ ਉਹ ਲੱਖਮਣਾ ਹੋਊਗਾ, ਕਿਉਂਕਿ ਜੇ ਮੰਨ ਲਓ ਮੈਂ ਸੋਚਦਾ ਕਿ ਕਰਮਜੀਤ ਵੀਰ ਨੂੰ ਮੈਂ ਨਾਲ ਲਵਾਂ ਤੇ ਮੈਂ ਉਹਨਾਂ ਨੂੰ ਇਹ ਕਹਾਂ ਕਿ ਤੁਹਾਨੂੰ ਜੀ ਮਹੀਨੇ ਦੇ ਵਿੱਚ ਤੁਸੀਂ ਸਾਡੇ ਨਾਲ 4 ਨੀ 5 ਨੀ, ਤੁਸੀਂ ਸਾਡੇ ਨਾਲ 10 ਦਿਨ ਕੰਮ ਦੇ ਜਾਂ 10 ਪ੍ਰੋਗਰਾਮ ਕਰਨੇ ਜਾਂ 20 ਪ੍ਰੋਗਰਾਮ ਕਰਨੇ, ਤੇ ਸਭ ਮੇਰੀ ਮੇਰੀ ਕੋਸ਼ਿਸ਼ ਇਹ ਰਹੇ ਕਿ ਜੇ ਸਾਡੇ ਕੋਲ ਕੁਛ ਆਵੇ ਅਸੀਂ ਕਰਮਜੀਤ ਵੀਰ ਨੂੰ ਵੀ ਉਹਦਾ ਬਣਦਾ ਮਿਹਨਤਾਨਾ ਜਾਂ ਉਹਦਾ ਜੋ ਵੀ ਉਹਦੀ ਮਿਹਨਤ ਆ ਉਹਦੀ ਝੋਲੀ ਪਾਈਏ ਤਾਂ ਕਿ ਉਹ ਮਾਣ ਸਕੇ। ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ। ਤੇ ਚਲੋ ਸਾਰੇ ਦਿਨ ਵਿੱਚ ਮੈਨੂੰ ਉਮੀਦ ਆ ਕਿ ਅਸੀਂ ਜਿਹੜਾ ਵੀ ਇੱਕ ਵੱਡਾ ਇਵੈਂਟ ਕਰਨ ਦੀ ਸੋਚ ਰਹੇ ਹਾਂ ਉਹ ਉਹਦੇ ਵਿੱਚ ਸਾਰੇ ਦੋਸਤ ਮਿੱਤਰ ਉਹਨਾਂ ਤੱਕ ਨਿੱਜੀ ਤੌਰ ਤੇ ਵੀ ਸਾਨੂੰ
ਅਰਥ ਕਰਨਾ ਪੈਣਾ ਤੇ ਮੈਨੂੰ ਉਮੀਦ ਆ ਕਿ ਕੋਈ ਵੀ ਪਿੱਛੇ ਨਹੀਂ ਮੁੜੂਗਾ ਕਿਉਂਕਿ ਆਪਾਂ ਕਦੇ ਪਿੱਛੇ ਨਹੀਂ ਮੁੜੇ ਕਦੇ ਕੋਈ ਸੰਸਥਾ ਚਾਹੇ ਕਿਸੇ ਦੀ ਕਿਸੇ ਤਰ੍ਹਾਂ ਦੀ ਖਬਰਦਾਰ ਹੋਈ ਆ ਆਪਦਾ ਕੰਮ ਤੋਂ ਕੰਮ ਛੱਡ ਕੇ ਟਾਈਮ ਟਾਈਮ ਛੱਡ ਕੇ ਵੀ ਉਹਦੇ ਲੇਖੇ ਲਾਉਣ ਦੀ ਕੋਸ਼ਿਸ਼ ਕਰੀਏ ਤੇ ਕੋਈ ਗੱਲ ਨਹੀਂ ਜ਼ਿੰਦਗੀ ਬਹੁਤ ਛੋਟੀ ਆ ਪਤਾ ਨਹੀਂ ਕਿਹਨੇ ਕਿਹੜੇ ਢੰਗ ਨਾਲ ਯਾਦ ਕਰਨਾ ਚਲੋ ਕਰੀ ਤੁਹਾਡਾ ਵੀ ਬਹੁਤ ਧੰਨਵਾਦ थैंक यू जी थैंक यू वेरी मच बस मैं भी सुन वाला धन्यवाद करके फिर आप समाप्ति करते हैं तो म्यूजिक जोड़ा है वो संगीत संगीत तो 24 आवर ही चलता रहता है जो भी किसी समा हो कहे कि जो भी तुम जी करे तो पांच दरिया खोलो तो रेडियो सुनो खबर पढ़ो ये सारा कुछ तुम एक जगह से देख सकते हो थैंक यू हाँ जी दोस्तों ये सन मनदीप खुरमी साहब पांच दरिया के डायरेक्टर उन्होंने नाल गलबात हो रही थी बड़ी विस्तार के नाल उन्होंने सारी गलबात दसी हैगी है आने वाले प्रोग्राम की अलीके जाएंगे ये कहें भी जिस तरह मदारी जोड़ा है कली चादरी झाड़ के दिखाता है इस बाद फिर वो टेबर काटा निकल दिया ने डमरू निकलते हैं फिर कि कुछ कह दिता हों जो फिर दाल के बरी के कपड़े इदा वगैरह वगैरह है ना सो इस तरह बहुत सारे नवे प्रोग्राम और नवी गलों बातें थोड़े सामने बहुत जल्द पंज दरिया की टीम मनदीप खुरमी साहब और मैं भी उन्होंने हिस्सा लैके असी आवेंगे सो उम्मीद करदा भी तुसी अज दी इस टेस्टिंग प्रोग्राम नूं तुसी जरूर लाइक किया होगा तो इसका रिपीट भी थोड़ी देर तक चलेगा तो कोशिश करते रहना कि तुसी जदों भी समा बने शेयर कर दिया करो और नाल दी नाल अपने जदों समा बनता है तुसी सुनना चाहते हो खबर पढ़निया चाहते हो तो फिर तुसी www.panjdarya.com नूं ओपन करो तो उत्थे तुसी खबर पढ़ो और टीवी देखो जां फिर तुसी रेडियो सुनो 24 आवर जिहड़ा हैगा उह चलदा रहेगा बहुत जल्द एक डेट मिथी जाएगी जिहदे रेडियो पंज दरिया की ओपनिंग होगी और एन प्रोपर तरीके दे नाल जिहड़े प्रोग्राम करे जाणगे अज तक सिर्फ तो सिर्फ असी एक टेस्ट कर रहे सीगे कि भी साडा सिस्टम जिहड़ा हैगा उह किस तरह चल रहा हैगा सो उम्मीद करदा भी तुसी सारिआं ने जिहड़ा हैगा उह इस अज दे टेस्टिंग प्रोग्राम नूं जिहड़ा हैगा ਉਹ ਤੁਸੀਂ ਇੰਟਰਸਟ ਦੇ ਨਾਲ ਜਿਹੜਾ ਹੈਗਾ ਉਹ ਸੁਣਿਆ ਹੋਵੇਗਾ ਐਨੀਵੇ ਬਹੁਤ ਬਹੁਤ ਸ਼ੁਕਰੀਆ ਅਤੇ ਆਪਾਂ ਫਿਰ ਛੋਟਾ ਜਿਹਾ ਇੱਕ ਜਿੰਗ ਦਿਓ ਅਤੇ ਫਿਰ ਨਾਲ ਹੀ ਜਿਹੜਾ ਹੈਗਾ ਉਹ ਗੀਤ ਤੁਹਾਨੂੰ ਸੁਣਾਉਂਦੇ ਹਾਂ ਰੱਬ ਰਾਖਾ ਸਤਿ ਸ਼੍ਰੀ ਅਕਾਲ